सही गलत मूसे वाला सही सी मूसे वाला गलत सी मूसे वाला हथियार रखता सी मूसे वाला नहीं रखता सी ऐदां कर दिओ साइड दे उत्ते। हरनेक सिंह तुहानू चंगा नहीं लगता, हरनेक सिंह तुहानू वधिया नहीं लगता, हरनेक सिंह तिखा बहुत बोलता, इहनू गुस्सा छेती आ जांदा, साइड ते रखो। ढड्डरियां वाला चंगा नहीं हैगा, वह तुहानू तुहाडे हिसाब नाल उह बाणी बाणी दे अर्थ इदां करदा, गुरुआं नू इदां कहिंदा, उह सारियां चीज़ां साइड दे उत्ते रखो। पहलां इह इंसान ने तुहानू कहिंदे हक दित्ता, जे तुहानू चंगा नहीं लगता तां तुसीं बंदे मार दिओ आ के। कोई खेड पई है, हर बार एक गल कह दी जाती है, देखो जी जेड़े सच दे राह ते चलदे उन्हां नाल इदां हुंदी है। क्यों? बोलांगे सच किन्ना चिर कर लोगे? जे तुसीं तुहाडियां गोलियां चलनियां चलाओ, कोई चक्कर नहीं। बोलण वाले 250 साल जेड़े जदों टैक्नोलॉजी नहीं सी, जदों कैमरे नहीं सी, उन्हां वेलियां दे विच ओह बंदे खड़े रहे। अज तां साडे कोल सारा कुछ आ, अज तां शरेआम लोकां नूं दीदा पिया, की करूंगे? पता नहीं किन्नियां दे बीज बीज हो गए, किन्ने उग पैने आ। हर कहिंदे वेला इको जिहा नहीं हुंदा, झूठ दे पैर सदा इदां थोड़ा सदा ही लगे रहने आ। क्रांतियां आईयां इन्हां देशां दे विच वी, तां इदां हुंदा ही सी। अज इन्हां देशां दे विच आपां किन्ना खुश होके कहने, देखो जी सच बोलदे आ, इमानदार लोक आ, ते किन्नी खुशी वाली गल हुंदी है वी यार सच्ची इमानदार किन्ने वधीआ इन्हां च आ के रहे आ, स्वर्गां वर्गे देश बनाए। जे ये लोग सच इन्हां ते इन्ना बोलिया जांदा, साडे क्यों नहीं बोलिया जा सकदा? असीं क्यों डरीए किसे इन्हां गल्लां दे उत्ते? क्योंकि इन्हां बंदियां दी आवाज आ, साडे बंदे गूंगे आ। शरेआम खून दीआं होलियां गए खेड, ताडा अजे तक रिप रिप ही नहीं मुक्या। अखां दे ओ अन्न्यो, कन्नां दे ओ बोलियो, मारियां जमीरां, सारा ढांचा पिया टुटिया। एडे एडे पिंडे तुहाडे पैसियां दी घाट नहीं, तिखे तिखे लगदे सी खूंगे तां नहीं हो गए। तिखे गाने इन्हां बंदिआं दे, इदां लगदा सी वी हिला देणगे यार जदों गाणा आउंदा इन्हां दा। उह तिखे तिखे लगदे सी, साडे धार्मिक बंदे इन्हां दे सामणे किसे ने मूंह फुटिया होवे। मरन तो पहला उन्हों गैंगस्टर, मरन तो पहला उन्हों गाला, मरन तो बाद वेच अपने हक च भुगतान दे लई किदां उहदे घर तुरे फिरदे आ, किदां लाहा लैंदे फिरदे आ। इन्नी गंदी सियासत, इन्नी गंदी राजनीति, जिहड़े जिहड़े कांग्रेसी जिहड़े अकाली उन्हां दे घर जाके बैठे, उन्हां दी रेकियां करन वाले बंदे उन्हां दे नाल स्पीचां, उन्हां दे नाल स्टेजां ते खड़े मिल गए। इन्ने कोड़ी लोक हुंदे आ तुसीं, इन्ने इन्ना तुहाडा बेड़ा गर्क बंदिआं दा। एडे एडे पिंडे तुहाडे पैसियां दी घाट नहीं, तिखे तिखे लगदे सी खूंगे तां नहीं हो गए। आवाजां चक्को जीभां वालिओ, गूंगे तां नहीं हो गए। आवाजां चक्को जीभां वालिओ, गूंगे तां नहीं हो गए। वाहिगुरु जी का खालसा, वाहिगुरु जी की फतेह। हाजिर हां जी प्रोग्राम लैके नवी सोच, मैं सतवीर सिंह पुजवाल। आस करदा तुसी ठीक ठाक होवोंगे, चढ़दी कला दे विच होवोंगे। सत श्री अकाल वालिआं नूं सत श्री अकाल, नमस्ते वालिआं नूं नमस्ते, अदाब वालिआं नूं अदाब। तां जो कई तरहां दे बंदे जिन्हां दा पालण पोषण धर्मां दे हिसाब दे नाल होइआ आ, जिन्हां दा पालण पोषण धर्मां दे हिसाब दे नाल होइआ आ, जिदा हुण असीं वाहिगुरू जी का खालसा वाहिगुरू जी की फतेह कहने आ, चलदा ट्रेंड हैलो हाए दा आ, सत श्री अकाल भी चलदी। सो जिहनूं जो मुबारक उहनां दा। उह भाई साहब एडीलेड दे विच पहुंचे हुए आ, उहनां दा केन्स दे विच सॉरी पहुंचे हुए आ उहनां दा प्रोग्राम। मैं प्रोग्राम 7:30 करदा शुक्रवार नूं, कुछ जरूरी काम होण करके, तो एक ABCB भाई साहब का प्रोग्राम है, जो मैं छेती कर लवा, फिर भी मैं करद्या करद्या काम कार तो वेलिया होंदया होंद आ टाइम मैं हो गया। मैं सवेरे बहुत ज़्यादा तड़के 2 बजे के करीब एयरपोर्ट वाले पास जाना, इस करके मेरी मजबूरी आ कि मैं प्रोग्राम करना भी चाहता सी। मुड़ के फिर सवाल जो अंदर रेंदे आ, तो मैंने सगा भी चलो आप जी
फटाफट जिन्ना अद्धा घंटा पौना घंटा जिन्नी भी गल हुई उन्नी गल कर लवेंगे। तुसीं देखते हैं मैं पोस्टर पाया भी वायलेंस जी हिंसा जी कोई भी हल नहीं किसी भी चीज़ का। मेरे है ना जिदा हूँ मैं 31 साल का मेरे है ना देखद्या देखद्या मैं 3 हमले वेखे आ। एक सब तो पहला हमला भाई रणजीत सिंह ढड्डरियां वाले ते, दूजा हमला हरनेक सिंह न्यूजीलैंड वाले ते, तीजा सिद्धू मूसे वाले ते। हुण इह हैगियां जो साढ़े समाज दे विच करीतियां आ माड़ापन आया होया आ। धर्म के नाम के उत्ते भी अटैक होया देखिया ते राजनीतिक स्ट्रक्चर चो निकलिया होया अटैक भी जिन्हां नूं गैंगस्टर कहिंदे आ। एक पासे धार्मिक गुंडे कहिंदे एक पासे गैंगस्टर कहिंदे, काम दोनों का सेम आ। इन्हां ने दाड़ियां रखियां आ, इन्हां ने कपड़े लीड़े गुरु गोबिंद सिंह दे नाम दे उत्ते पाए हुए आ, वह पाले हुए आ बंदे जिहड़े लीडरां दे। हुण इह भी मैं भी उस समाज दे विच रहिंदा आ, तुसीं भी उस समाज दे विच रहिंदे आ। बंदा एक सेफ्टी जी लभदा, बंदा चाहता भी जिंदगी यार जी हैगी घड़ी की घड़ी हैगी चज की तो सुकून ना निकले बंदे की। बंदा काम करता आ कमा लख कमा तो कई किन्ने हज़ार टैक्स बनया हों हों भी वह टैक्स देना आ, वह पैसे अपने परिवार लिए खर्चे जा सकते सी, पर उन्होंने जिदा आप दसवंध कहने टैक्स कट के जो 10वां हिस्सा सरकार को जाता। उस तो बाद सेहत आ सेहत खराब हो जाती है कभी ठीक होंगी आ, असी खाण पीण जाना वो स्पेंडिंग आ, साढ़े घर आ घर का फर्नीचर आदि लिए पैसा, वधिया घर च रहना चाहते हैं एक वधिया लोकेशन पर रहना चाहते हैं वो पैसा, तो जो काम कार थक टुट के चार पैसे दमड़े जुड़ते भी तो थोड़े बहुत बंदा इन्ना कुछ करता इन्ना बिजी आ, सोहना लाइफ स्टाइल जीना चाहता, हसना चाहता, चंगे संबंध रखना चाहता अपनी फैमिली के नाल। उस तो बाद विच उहदा एक मनुखी एक कुदरत दा विच कुदरत दे विच रहन सहन आ जिहदे विच उह खुलना चाहता, अपने सुभाअ नूं खोल के लोगों के अगे रखना चाहता, जिहदे करके डेमोक्रेसी आई हुई है। उस डेमोक्रेसी दे विच सारिआं नूं बोलण दा हक आ, मन्नण दा हक आ, फ्रीडम ऑफ बिलीव ते फ्रीडम ऑफ स्पीच आ। कोई भी कंट्री आ तकरीबन तकरीबन सारिआं दे विच इह कानून लागू हुंदा आ। हुण उहदे विच इदां सुनिया जाए भी कोई धर्म का प्रचार करता पाया, उहदे उत्ते 200 गोली किसी ने उहनूं मारन की कोशिश की, कोई बंदा अपना रेडियो चला रहा आ ते घर दे बाहर खड़ा ते पता नहीं बंदे आए ते चाकू लैके सिर दे विच बाहां दे उत्ते हत्थां दे उत्ते वार करके उहनूं मारन की कोशिश करते पे, कोई मूसे वाले वर्गा घरों निकलिया 8 मिंट दे विच अगले उन्होंने मार दिता, कोई धर्म के नाम से मार रहा। तो बंदे नूं जदों खबरां सुनदियां बंदा कंब जांदा भी यार किहो जी सोसाइटी च रहिंदे आ, बंदे नूं घबराहट पैदा हुंदी आ। इहदा कारण पता की आ, असीं जिहड़ा ज़्यादा रौला पाउंदे आ सानूं हुंदा भी सरकार निकम्मी यार सरकार निकम्मी, एक्चुअल दे विच निकम्मे लोक असीं आ। असीं कदी गलत नूं गलत नहीं कहिंदे, सही नूं सही नहीं कहिंदे, जो समें सिर है उहदी उन्हों एप्रीशिएट नहीं करते, जान तो बाद खिच के रखते काम यार एरगा सिरा बंदे को। जो साडा सुभा किसी की सिफत कर लग्या उ सुभा साडा जिस वेले बोलना आ उस वेले अज गैंगस्टरां दा रौला आ, धार्मिक गुंडागर्दी सिरे ते पहुंची हुई आ, डेमोक्रेसी दे विच लोक तानाशाही दे रूल लागू करके बैठे आ, असी नहीं बोलते। जदों समा लंघ जाता शांत हो जाती आ, आले दुआले वाले ठंडे होके अटैक करने वाले ठंडे होके बह जाते हैं, फिर धुंधे अर्गे आके बोलते भी ओ ये गुंडागर्दी बंद हो समय सिर। सच की वेला सच सुना से पूरे टाइम दे नाल बिना डरे वो गल अपनी कहनी हुंदी है जिहड़ी असी नहीं कह पाते, जिहदे करके इन्हां बंदियां दा बोलबाला हमेशा उपर रहिंदा। असी साडे समाज दे विच ताडा मुंडा मेरा मुंडा किसी का कतल करके आ जाए, जदों कतल करके आ गया पहली गल तां कानून इहो जिहा कुदरत दा
ਜਿਹੜਾ ਤੇਰੇ ਬ੍ਰੇਨ ਦੇ ਵਿੱਚ ਜਦੋਂ ਪਿਕਚਰ ਖਿੱਚੋਗੇ, ਜਿਨ੍ਹਾਂ ਜਿਨ੍ਹਾਂ ਬੰਦਿਆਂ ਤੋਂ ਗਲਤ ਕੰਮ ਹੋਏ ਆ ਤੇ ਮੰਨਦੇ ਆ ਵੀ ਹੋਏ ਆ ਪਰ ਕਾਨੂੰਨ ਤੋਂ ਬਚ ਗਏ, ਜੋ ਪ੍ਰੋਗਰਾਮ ਸੁਣਦੇ ਤੁਸੀਂ ਚਾਹੇ ਕਾਨੂੰਨ ਦੇ ਵਿੱਚ ਜਾਣ ਵਾਲੀ ਨਹੀਂ ਵੀ ਕੋਈ ਇੱਦਾਂ ਦੀ ਗਲਤੀ ਕੀਤੀ, ਪਰ ਕੋਈ ਕਿਸੇ ਦਾ ਕਿਸੇ ਹੱਥੋਂ ਕਿਸੇ ਦਾ ਸ਼ੋਸ਼ਣ ਹੋ ਗਿਆ ਗਲਤੀ ਦੇ ਨਾਲ, ਉਹਨੂੰ ਦੇਖਿਆ ਵੀ ਇੱਥੇ ਫਾਇਦਾ ਹੁੰਦਾ, ਉਹਨੇ ਉੱਥੋਂ ਫਾਇਦਾ ਚੱਕ ਲਿਆ, ਕਰਨ ਤੋਂ ਬਾਅਦ ਰਿਲਾਈਜ਼ ਹੋ ਗਿਆ ਵੀ ਯਾਰ ਮੇਰੇ ਤੋਂ ਗਲਤੀ ਹੋ ਗਈ। ਉਹਦੇ ਪਿਕਚਰ ਬ੍ਰੇਨ 'ਚ ਕਿਤੇ ਭਾਵੇਂ ਤੁਸੀਂ 10 ਸਾਲ ਦੀ 15 ਸਾਲ ਦੀ ਉਮਰ 'ਚ ਹੋਈ ਆ, 35-55 ਸਾਲ ਦੀ ਉਮਰ ਤੱਕ ਪਿਕਚਰ ਨਾਲ ਰਹਿੰਦੀ ਆ, ਉਹ ਸਾਨੂੰ ਸੱਟ ਸਹਿਣੀ ਪੈਂਦੀ ਆ, ਅਸੀਂ ਉਹ ਤੋਂ ਬਚ ਨਹੀਂ ਸਕਦੇ, ਉਹ ਸਜ਼ਾ ਸਾਨੂੰ ਭੁਗਤਣੀ ਪੈਂਦੀ ਆ, ਅਸੀਂ ਆਪਣੇ ਅੰਦਰ ਸ਼ਰਮ ਮਹਿਸੂਸ ਕਰਦੇ ਹਾਂ ਉਸ ਵੇਲੇ ਵੀ ਯਾਰ ਗਲਤੀ ਹੋ ਗਈ ਮੇਰੇ ਕੋਲ, ਇਹ ਹੋਣੀ ਨਹੀਂ ਚਾਹੀਦੀ। ਕਿਤੇ ਨਾ ਬੰਦਾ ਇੱਦਾਂ ਤਬਕੇ ਕੇ ਵੇਲੇ ਸੁੱਤਾ ਉੱਠਦਾ, ਨਹੀਂ ਯਾਰ ਗਲਤੀ ਆ ਗਲਤੀ। ਹੁਣ ਤੁਹਾਡਾ ਮੁੰਡਾ ਹੋਵੇ, ਮੇਰਾ ਮੁੰਡਾ ਹੋਵੇ, ਮੇਰੇ ਕੋਈ ਪਰਿਵਾਰ ਦਾ ਜੀ ਹੋਵੇ, ਉਹ ਕਿਸੇ ਨੂੰ ਮਾਰ ਦੇਵੇ, ਉਹ ਕਿਸੇ ਨੂੰ ਵੱਢਣ ਜਾਵੇ, ਟੁੱਕਣ ਜਾਵੇ, ਜਦੋਂ ਘਰੋਂ ਉਹਦੇ ਬਾਣਾ ਪਾਇਆ ਹੋਇਆ, ਘਰ ਉਹਦੇ ਚੋਲਾ ਪਾਇਆ ਹੋਇਆ ਅਤੇ ਗੁਰੂ ਗੋਬਿੰਦ ਸਿੰਘ ਦੇ ਗੁਣ ਗਾਉਂਦਾ, ਜਦੋਂ ਕਤਲ ਕਰਕੇ ਆਉਂਗੇ ਨਾ, ਸਾਡੀਆਂ ਨਿਗਾਹਾਂ ਨੇ ਇੱਕ ਗੁਰੂ ਗੋਬਿੰਦ ਸਿੰਘ ਨਾਮਕ ਫਿਲਟਰ ਲਾਇਆ ਹੋਣਾ, ਇੱਕ ਚਸ਼ਮਾ ਲਾਇਆ ਹੋਣਾ ਜਿਹਦੇ ਵਿੱਚ ਦੀ ਅਸੀਂ ਆਪਣਾ ਪੁੱਤ ਯੋਧਾ ਦੇਖਣਾ, ਸਾਨੂੰ ਉਹ ਯੋਧਾ ਦਿਖ ਰਿਹਾ ਵੀ ਦੇਖੋ ਸਾਡਾ ਪੁੱਤ ਕਿੰਨਾ ਚੰਗਾ, ਵੀ ਲੈ ਹਰਨੇਕ ਸਿੰਘ ਨਿਊਜ਼ੀਲੈਂਡ ਦਾ ਉਹਦੇ ਅਟੈਕ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼, ਐਨ ਸੋਧਾ ਲਾ ਕੇ ਆਇਆ, ਉਹ ਢੱਡਰੀਆਂ ਵਾਲੇ ਜਾਂਦੇ ਸੀ, ਢੱਡਰੀਆਂ ਵਾਲੇ ਦੇ ਉੱਤੇ ਗੋਲੀਆਂ ਭਰਾਈਆਂ ਅਤੇ ਉਹ ਯੋਧਾ ਆਇਆ ਧਰਮ ਦੇ ਵਿੱਚ, ਸੋਧਾ ਲਾ ਕੇ ਆਇਆ। ਉਹਨਾਂ ਦੇ ਐਨਕਾਂ ਦਿਮਾਗ ਦੇ ਵਿੱਚ ਇਹ ਫਿੱਟ ਕੀਤੀਆਂ ਵੀ ਪਰ ਜਿਹੜਾ ਗੁਰੂ ਗੋਬਿੰਦ ਸਿੰਘ ਆ ਉਹ ਰੱਖਿਆ ਹੀ ਇੱਦਾਂ ਕਰਦੇ ਆ, ਗੁਰੂ ਗੋਬਿੰਦ ਸਿੰਘ ਚਾਹੁੰਦੇ ਆ ਵੀ ਜਿਹੜੇ ਮੇਰੇ ਤੋਂ ਉਲਟ ਚੱਲਦੇ ਆ, ਜਿਹੜੇ ਮੇਰੇ ਤੋਂ ਵੱਖਰੇ ਚੱਲਦੇ ਆ, ਉਹਨਾਂ ਦਾ ਸੋਧਾ ਲਾ ਦਿੱਤਾ ਜਾਵੇ, ਜਾਂ ਜਿਹੜੇ ਮੈਨੂੰ ਮਾੜਾ ਕਹਿੰਦੇ ਆ। ਹੁਣ ਮਾੜਾ ਮਾੜੇ ਦੀ ਪਰਿਭਾਸ਼ਾ ਵੀ ਇਹਨਾਂ ਲੋਕਾਂ ਦੀ ਆਪਣੀ ਆ, ਮੇਰੇ ਤੋਂ ਬਾਹਰ ਜਾਂਦੇ ਇਹਦੀ ਪਰਿਭਾਸ਼ਾ ਵੀ ਉਹਨਾਂ ਬੰਦਿਆਂ ਦੀ ਆਪਣੀ ਆ, ਉਹਨਾਂ ਨੇ ਇੱਕ ਆਪਣੀ ਦੁਨੀਆ ਸਿਰਜੀ ਆ, ਉਸ ਦੁਨੀਆ 'ਚ ਰਹਿੰਦੇ, ਪਰ ਇੱਕ ਗੱਲ ਭੁੱਲ ਜਾਂਦੇ ਆ ਵੀ ਤੂੰ ਤਾਂ ਲਾ ਲਈ ਸੋਧੇ ਵਾਲੀਆਂ ਐਨਕਾਂ, ਤੂੰ ਤਾਂ ਲਾਈਆਂ ਐਨਕਾਂ ਉਹ ਵਾਲੀਆਂ ਜਿਹਨਾਂ ਤੈਨੂੰ ਲੱਗਦਾ ਵੀ ਉਹ ਸੋਧਾ ਲਾ ਕੇ ਆ। ਇੱਕ ਧਰਤੀ ਦੇ ਉੱਤੇ ਕਾਨੂੰਨ ਦੇ ਵਿੱਚ ਪੁਲਿਸ ਪੁਲਿਸ ਸਿਸਟਮ ਇਨਵੈਸਟੀਗੇਸ਼ਨ ਸਿਸਟਮ ਆ, ਜਿਨ੍ਹਾਂ ਨੇ ਐਨਕਾਂ ਗੁਰੂ ਗੋਬਿੰਦ ਸਿੰਘ ਵਾਲੀਆਂ ਨਹੀਂ ਲਾਈਆਂ, ਉਹਨਾਂ ਨੇ ਨਹੀਂ ਲਾਈਆਂ ਐਨਕਾਂ ਇਹ ਵਾਲੀਆਂ ਵੀ ਇੱਦਾਂ ਦੇਖਣਾ, ਅੱਛਾ ਜੀ ਆਹ ਬੰਦਾ ਛੱਡ ਦਿਓ ਇਹ ਸੋਧਾ ਲਾ ਕੇ ਆਇਆ। ਉਹਨਾਂ ਲਈ ਸੋਧੇ ਦਾ ਮਤਲਬ ਵੀ ਕ੍ਰਾਈਮ ਆ, ਕਾਤਲ ਹੋ ਤੁਸੀਂ ਤੇ ਕਾਤਲ ਦੀ ਸਜ਼ਾ ਦੇਸ਼ਾਂ ਦੇ ਕਾਨੂੰਨਾਂ ਦੇ ਵਿੱਚ ਕਿਤੇ ਫਾਂਸੀ ਆ, ਕਿਤੇ ਉਮਰ ਕੈਦ ਆ, ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਨਾਮ ਦੇ ਉੱਤੇ ਬਖਸ਼ਿਆ ਨਹੀਂ ਜਾਊਗਾ। ਤੁਸੀਂ ਕਹੋਗੇ ਬਖਸ਼ਿਆ ਜਾਂਦਾ, ਤੁਸੀਂ ਬੰਦੇ ਲੈ ਕੇ ਆਉਂਗੇ, ਹਰਨੇਕ ਸਿੰਘ ਨਿਊਜ਼ੀਲੈਂਡ ਦੇ ਉੱਤੇ ਅਟੈਕ ਹੋਇਆ, ਠੀਕ ਆ ਸਾਡੇ ਭਾਈ ਸਾਹਿਬ ਰਣਜੀਤ ਸਿੰਘ ਢੱਡਰੀਵਾਲਿਆਂ ਦੇ ਉੱਤੇ ਵੀ ਹੋਇਆ, ਉੱਥੇ ਬੰਦੇ ਜਿੰਨੇ ਫੜ ਹੋਏ ਫੜੇ ਜ਼ਰੂਰ ਉਹਨਾਂ ਨੇ, ਉੱਥੇ ਦਾ ਸਿਸਟਮ ਉੱਥੇ ਦੀ ਸਰਕਾਰ ਗੰਦੀ ਰਾਜਨੀਤੀ ਕਰਕੇ ਠੀਕ ਆ ਬਚ ਗਏ ਹੋਣਗੇ, ਪਰ ਉਹਨਾਂ ਬੰਦਿਆਂ ਦੀ ਉੱਦਾਂ ਬਹੁਤ ਝੰਡ ਹੋਈ ਆ। ਅੱਜ ਫਾਈਲਾਂ ਕਈ ਭਾਈ ਫਿਰ ਮੂਵੀਆਂ ਦੇਖਿਓ, ਅਗਲੇ ਸਮੇਂ ਦੀ ਸਰਕਾਰ ਨਾਲ ਚੱਲ ਕੇ ਕਾਤਲ ਨੂੰ ਬਚਾ ਲੈਂਦੇ ਆ, 20 ਸਾਲ ਦਾ ਸਮਾਂ ਗੁਜ਼ਰਦਾ, ਫਾਈਲ ਰੀਓਪਨ ਹੁੰਦੀ ਆ, ਬੰਦੇ ਚੱਕਦੇ ਵੀ ਕਿਹਨੇ ਕਿਹਨੇ ਅਟੈਂਪਟ ਟੂ ਮਰਡਰ ਕਤਲ ਕਿਹਨੇ ਕੀਤਾ, ਚੱਕ ਕੇ ਸਾਰੇ 20 ਸਾਲਾਂ ਬਾਅਦ ਸਜ਼ਾ, ਇੱਦਾਂ ਸਭ ਕੁਛ ਹੋ ਸਕਦਾ। ਧਰਮ ਦੇ ਨਾਮ ਦੇ ਉੱਤੇ ਉਹਨਾਂ ਨੇ ਹਰਨੇਕ ਸਿੰਘ ਨਿਊਜ਼ੀਲੈਂਡ ਦੇ ਉੱਤੇ ਹਮਲਾ ਕੀਤਾ ਸੀ ਬੰਦਿਆਂ ਨੇ, ਰੇਡੀਓ ਵਿਰਸੇ ਵਾਲੇ ਭਾਜੀ 'ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਯਾਰ ਦੇ ਵਿੱਚ ਮੇ ਵੀ, ਉਹ ਬੰਦੇ ਸੋਧਾ ਲਾਉਣ ਗਏ ਸੀ ਚੱਕ ਚਾ ਕੇ, ਹੁਣ ਕਿਉਂਕਿ ਉਹਨਾਂ ਦੇ ਦਿਮਾਗ 'ਚ ਫਿਲਟਰ ਇਹ ਐਨਕਾਂ ਇਹ ਲੱਗੀਆਂ ਵੀ ਜਦੋਂ ਮੈਂ ਜਾਣਾ ਮੈਨੂੰ ਕਹਿਣਾ ਯੋਧਾ ਆ ਗਿਆ ਸੋਧਾ ਲਾ ਕੇ, ਅਤੇ ਉਹਨਾਂ ਦੇ ਫਿਲਟਰ ਐਨਕਾਂ ਇਹ ਲੱਗੀਆਂ ਵੀ ਉਹਨਾਂ ਨੇ ਦੇਖਣਾ ਲਿਆ ਵੀ ਸੋਧਾ ਲਾ ਕੇ ਆਇਆ ਯੋਧਾ, ਉਹ ਕਹਿਣ ਲਈ ਤਿਆਰ ਆ ਅਤੇ ਉਹ ਸੁਣਨ ਲਈ ਤਿਆਰ ਆ, ਇੰਨੇ ਦੇ ਵਿੱਚ ਕ੍ਰਾਈਮ ਕਰ ਬੈਠਾ, ਜਿਹੜਾ ਕ੍ਰਾਈਮ ਕਰ ਬੈਠਾ ਨਾ ਇਹਨਾਂ ਦੇ ਭਾਅ ਦੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਅਤੇ ਨਿਊਜ਼ੀਲੈਂਡ ਪੁਲਿਸ ਦੇ ਹਿਸਾਬ ਦੇ ਨਾਲ ਉਹ ਕਾਤਲ ਅਟੈਂਪਟ ਟੂ ਮਰਡਰ ਦੇ ਕੇਸ ਦੇ ਵਿੱਚ ਕਿਸੇ ਨੂੰ 12 ਸਾਲ ਦੀ ਸਜ਼ਾ, ਕਿਸੇ ਨੂੰ 5 ਸਾਲ ਦੀ ਮਿੰਤਾ ਮੁੰਤਾ ਪਾ ਕੇ ਬਚੇ, ਜਿਹੜੇ 5 ਸਾਲ ਜਿਹੜੇ ਮੰਨ ਗਏ ਵੀ ਮੇਰੀ ਗਲਤੀ ਆ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਨਹੀਂ ਕਰਦਾ, ਉਹਨਾਂ ਨੂੰ ਡਿਸਕਾਊਂਟ ਮਿਲ ਗਿਆ। ਹੁਣ ਇਹ ਉਹ ਕੇਸ ਆ, ਇਹ ਉਹ ਅਟੈਕ ਆ ਜਿਹੜੇ ਮੈਂ ਆਪਣੀਆਂ ਅੱਖਾਂ ਦੇ ਨਾਲ ਆਪਣੇ ਹੋਸ਼ੋ ਹਵਾਸ ਦੇ ਵਿੱਚ ਦੇਖੇ ਆ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅਤੇ ਹਰਨੇਕ ਸਿੰਘ ਨਿਊਜ਼ੀਲੈਂਡ।
ਹੁਣ ਇਹ ਵਰਤ ਵਰਤੀਰਾ ਰਿਹਾ ਆ ਸਾਡੇ ਸਮਾਜ ਦੇ ਵਿੱਚ ਤੇ ਜਿੱਥੋਂ ਬੰਦੇ ਤਿਆਰ ਹੋ ਕੇ ਆ ਰਹੇ ਆ ਇਹ ਸਾਨੂੰ ਲੱਭਣਾ ਪੈਣਾ ਉਹ ਹੈਗੇ ਗੁਰਦੁਆਰੇ ਉਹ ਤੋਂ ਰਾਗੀ ਢਾਡੀ ਸਾਰੇ ਜਾਣੇ ਇਹ ਚੀਜ਼ਾਂ ਸਿਖਾ ਰਹੇ ਠੀਕ ਆ ਮੈਨੂੰ ਸੁਣਨ ਵਾਲਾ ਕੋਈ ਕਹਿ ਸਕਦਾ ਭਾਅ ਜੀ ਗੱਲ ਰਿਪੀਟ ਆ ਤੇ ਰਿਪੀਟਡਲੀ ਹੋ ਰਿਹਾ ਸਾਰਾ ਕੁਛ ਹੈ ਨਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ 'ਤੇ ਅਟੈਕ ਹੋਣਾ ਹਰਨੇਕ ਸਿੰਘ 'ਤੇ ਅਟੈਕ ਹੋਣਾ ਸਿੱਧੂ ਮੂਸੇਵਾਲੇ ਦੀ ਗੱਲ ਆਪਾਂ ਨਾਲ ਕਰਾਂਗੇ ਇੱਕ ਪਾਸੇ ਧਰਮੀ ਲੋਕ ਚੋਲੇ ਪਾਏ ਗੁਰੂ ਗੋਬਿੰਦ ਸਿੰਘ ਦੇ ਨਾਮ ਦੇ ਉੱਤੇ ਇੱਕ ਪਾਸੇ ਬੰਦੇ ਉਹ ਆ ਜਿਹੜੇ ਲੀਡਰਾਂ ਦੁਆਰਾ ਅਸ਼ਾਂਤੀ ਫੈਲਾਉਣ ਦੇ ਲਈ ਕੰਮ ਕਰਦੇ ਆ ਜਿਹੜੇ ਇਹ ਕਹਿਣਗੇ ਜੀ ਬੜਾ ਉਹਨਾਂ ਦੇ ਘਰਦਿਆਂ ਤੋਂ ਇੰਟਰਵਿਊ ਲਓ ਜੀ ਬੜਾ ਵਧੀਆ ਬੰਦਾ ਸੀ ਇੰਨਾ ਬੜਾ ਧੱਕਾ ਹੋਇਆ ਜਦੋਂ ਧੱਕਾ ਹੋਇਆ ਤੇ ਇਹਨੂੰ ਗੁੱਸਾ ਆਇਆ ਇਹਨੂੰ ਗੁੱਸੇ 'ਚ ਆ ਕੇ ਜੀ ਕੋਈ ਕਦਮ ਚੱਕ ਲਿਆ ਉਹਦੇ ਉੱਤੇ ਪਰਚੇ 'ਤੇ ਪਰਚੇ ਪਈ ਗਏ ਜੀ ਇਹ ਗੈਂਗਸਟਰ ਬਣ ਗਿਆ ਹਾਲਾਤਾਂ ਨੇ ਗੈਂਗਸਟਰ ਬਣਾਤਾ ਝੂਠ ਆ ਗੁਰੂ ਗੋਬਿੰਦ ਸਿੰਘ ਜੀ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਹਾਲਾਤ ਮਾੜੇ ਕਿ ਚੰਗੇ ਵੱਡੇ ਸਾਹਿਬਜ਼ਾਦਿਆਂ ਦੀ ਖਬਰ ਹਾਲਾਤ ਮਾੜੇ ਕਿ ਚੰਗੇ ਗੁੱਸਾ ਆਇਆ ਕਿ ਨਹੀਂ ਆਇਆ ਨਾਲੇ ਗੱਲ ਤਾਨਾਸ਼ਾਹੀ ਦੀ ਹੁਣ ਗੱਲ ਡਿਕਟੇਟਰਸ਼ਿਪ ਦੀ ਕੀਤੀ ਜਾ ਰਹੀ ਹੈ ਗੁੱਸਾ ਆਇਆ ਕਿ ਨਹੀਂ ਆਇਆ ਹੋਊਗਾ ਪਾਤਸ਼ਾਹ ਨੂੰ ਨੌਵੇਂ ਪਾਤਸ਼ਾਹ ਦਾ ਸੀਸ ਆਉਂਦਾ 9 ਸਾਲ ਦੇ ਬੱਚੇ ਨੂੰ ਗੁੱਸਾ ਆਇਆ ਕਿ ਨਹੀਂ ਮਾਤਾ ਗੁਜਰੀ ਨੂੰ ਗੁੱਸਾ ਆਇਆ ਕਿ ਨਹੀਂ ਉਹ ਉਸ ਲਾਈਨ 'ਤੇ ਉਹਨਾਂ ਨੇ ਕਿਉਂ ਕਿਹਾ ਜੀ ਹਾਲਾਤਾਂ ਨੇ ਗੈਂਗਸਟਰ ਬਣਾ ਦਿੱਤੇ ਹਾਲਾਤਾਂ ਨੇ ਇੱਦਾਂ ਦੇ ਬਣਾ ਦਿੱਤੇ ਅਗਲੇ ਡਟ ਕੇ ਖੜ੍ਹੇ ਆ ਨਾਲੇ ਵਿਹਲਾ ਵਿਚਾਰਨਾ ਪੈਣਾ ਜੇ ਉੱਥੇ ਹਥਿਆਰ ਚੱਕਿਆ ਗਿਆ ਉਹ ਡਿਕਟੇਟਰਸ਼ਿਪ ਆ ਜੇ ਅੱਜ ਤੁਸੀਂ ਇਹ ਕਹਿ ਲਓ ਵੀ ਹਾਲਾਤਾਂ ਦੇ ਧੱਕੇ ਹੋਏ ਮੈਂ ਹਥਿਆਰ ਚੱਕ ਲੈਂਦਾ ਸਹਿਣਾ ਸਿੱਖੋ ਤੈਨੂੰ ਗੁੱਸਾ ਆ ਗਿਆ ਸਾਰੀ ਦੁਨੀਆ ਨੂੰ ਆਉਂਦਾ ਸਾਰੀ ਦੁਨੀਆ ਨੂੰ ਗੁੱਸਾ ਆਉਂਦਾ ਸਾਰੀ ਦੁਨੀਆ ਬੰਦੇ ਨਹੀਂ ਮਾਰਨ ਚੱਲ ਜਾਂਦੀ ਤੈਨੂੰ ਗੁੱਸਾ ਆ ਗਿਆ ਤੇ ਤੂੰ ਬੰਦਾ ਮਾਰਨ ਚੱਲ ਗਿਆ ਤੇਰੇ ਕੋਲ ਕੰਟਰੋਲ ਹੈ ਨਹੀਂ ਸੀ ਤੇਰੇ ਗੁੱਸੇ ਨੇ ਤੇਰੇ ਕੋਲ ਕਾਂਡ ਕਰਾਇਆ ਤੇਰੇ ਕਾਂਡਾਂ ਦਾ ਫਾਇਦਾ ਜਿਹੜਾ ਆ ਉਹ ਲੀਡਰਾਂ ਨੇ ਲਿਆ ਤੂੰ ਲੀਡਰਾਂ ਦੇ ਇੱਕ ਗਲਤੀ ਕੋਈ ਐਨ ਇੱਦਾਂ ਲਾ ਕੇ ਬੈਠਾ ਆ ਵੀ ਕਿਹੜਾ ਝੁੱਡੂ ਚੱਕਾਂ ਥੋੜ੍ਹਾ ਦਲੇਰ ਹੋਵੇ ਅੱਛਾ ਉਹ ਬੰਦੇ ਨੇ ਇੱਦਾਂ ਕੀਤਾ ਅੱਖਾਂ ਕੱਢਦਾ ਆ ਇਹਨੂੰ ਚੱਕ ਲਾ ਇਹਨੂੰ ਮੈਂ ਵਰਤਦਾ ਆਪਣੇ ਲਈ ਅਗਲੇ ਫਿਰ ਸਿੱਧੂ ਮੂਸੇਵਾਲੇ ਵਰਗੇ ਦੇ ਬੰਦਿਆਂ ਦਾ ਕਤਲ ਕਰਵਾਉਂਦੇ ਅੱਜ ਦੇ ਜ਼ਮਾਨੇ ਦੇ ਵਿੱਚ ਵਾਇਲੈਂਸ ਨੂੰ ਤਾਂ ਥਾਂ ਹੀ ਕੋਈ ਨਹੀਂ ਹੈ ਨਾ ਪੜ੍ਹਾਈਆਂ ਲਿਖਾਈਆਂ ਯੂਨੀਵਰਸਿਟੀਜ਼ ਗੁਰੂ ਗ੍ਰੰਥ ਸਾਹਿਬ ਜੀ ਕਿੰਨਾ ਕੁਛ ਸਾਡੇ ਕੋਲ ਪਿਆ ਯਾਰ ਅਸੀਂ ਆਪਣੇ ਨਿਆਣਿਆਂ ਨੂੰ ਇੰਨੀ ਸਿੱਖਿਆ ਨਹੀਂ ਦੇ ਸਕਦੇ ਵੀ ਨਹੀਂ ਯਾਰ ਹਿੰਸਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਅਸੀਂ ਕਾਹਤੇ ਸਾਡੇ ਤਾਂ ਆਪ ਦੀ ਪ੍ਰੋਬਲਮ ਇਹ ਆ ਨਿਆਣਾ ਗਲਤੀ ਕਰੇ ਉਹਦੇ ਕੋਲ ਕੁਛ ਹੋਰ ਵੀ ਦੇ ਲਾਫੜੇ 'ਤੇ ਲਾਫੜਾ ਚਪੇਟ 'ਤੇ ਚਪੇਟ ਜਦਕਿ ਤੁਸੀਂ ਵੇਖ ਲਓ ਕਿੱਥੇ ਇੱਦਾਂ ਮੁਰਗੇ ਬਣਾ ਕੇ ਅਤੇ ਸਿੱਟੀਆਂ ਮਾਰਦੇ ਹੁੰਦੇ ਸੀ ਮਾਸਟਰ ਪੁੱਠੇ ਹੱਥਾਂ 'ਤੇ ਸਿੱਟੀਆਂ ਖਾਧੀਆਂ ਡੰਡੇ ਸਿੱਧੇ ਹੱਥਾਂ ਦੇ ਉੱਤੇ ਕਰ ਕਰਕੇ ਅਤੇ ਰਟਨ ਪਾ ਦਿੰਦੇ ਸੀ ਮਾਰ ਮਾਰ ਕੇ ਮਾਸਟਰ ਜਿਹੜੇ ਸਾਡੇ ਸਮਾਂ ਚੱਲ ਗਿਆ ਨਾ ਸਕੂਲ ਬਦਲ ਗਏ ਨਾ ਸਰਕਾਰੀ ਸਕੂਲਾਂ ਦੀ ਉਹਨਾਂ ਦੀ ਆਪ ਦੀ ਅੰਦਰ ਦੀ ਭਰੇ ਹੋਏ ਅੰਦਰੋਂ ਲੜ ਕੇ ਆਏ ਘਰੋਂ ਆਪਦਾ ਕੰਮ ਪੂਰਾ ਨਹੀਂ ਕੀਤਾ ਜਨਾਨੀ ਆਪਦੀ ਵਾਈਫ ਨੂੰ ਕੁਛ ਕਹਿ ਨਹੀਂ ਹੋਇਆ ਪ੍ਰਿੰਸੀਪਲ ਨੂੰ ਕੁਛ ਕਹਿ ਨਹੀਂ ਹੋਇਆ ਅੱਛਾ ਸਤਵੀਰ ਸਿੰਘ ਤੂੰ ਮੈਂ ਤਾਂ ਕੰਮ ਨਹੀਂ ਕਰਕੇ ਹੱਥ ਕਰੋਗੇ ਤੋੜ ਗੁੱਸਾ ਰਿਲੈਕਸ ਹੁੰਦੇ ਆ ਉੱਥੇ ਮਾਰ ਮਾਰ ਕੇ ਨਿੱਕੇ ਨਿੱਕੇ ਥਾਂ ਤੋਂ ਉਪਜਦੀ ਫਿਰਦੀ ਹੈ ਇੱਥੇ ਹਿੰਸਾ ਲੜਾਈ ਝਗੜੇ ਜਿੰਨੀ ਛੇਤੀ ਹੋ ਸਕੇ ਸਾਨੂੰ ਸਾਡੇ ਸਮਾਜ ਨੂੰ ਮੈਸੇਜ ਦੇ ਦੇਣਾ ਚਾਹੀਦਾ ਸਾਡੇ ਨਿਆਣਿਆਂ ਨੂੰ ਤੈਨੂੰ ਕੋਈ ਚਪੇੜ ਵੀ ਮਾਰੇ ਹੈ ਨਾ ਤਾਂ ਕੰਟਰੋਲ ਕਰ ਮੈਂ ਅੱਗੇ ਇੱਕ ਵਾਰੀ ਇੱਥੇ ਗੱਲ ਸੁਣਾਈ ਸੀ ਮੈਂ ਉਬਰ ਚਲਾਉਂਦਾ ਪਿਆ ਸੀ ਅਤੇ ਮੈਂ ਕਿਸੇ ਨੂੰ ਪਿੱਕ ਕੀਤਾ ਉਹਨੇ ਇੰਨੀ ਸ਼ਰਾਬ ਪੀਤੀ ਹੋਈ ਸੀ ਨਾ ਬੰਦੇ ਨੇ ਹੁਣ ਤੁਹਾਨੂੰ ਪਤਾ ਵੀ ਟੈਕਸੀ ਡਰਾਈਵਰ ਆ ਇੱਦਾਂ ਦੇ ਬੰਦੇ ਮਿਲਦੇ ਰਾਤ ਨੂੰ ਉਹ ਮੇਰੀ ਚੁਆਇਸ ਆ ਵੀ ਮੈਂ ਰਾਤ ਨੂੰ ਚਲਾਉਣੀ ਆ ਕਿ ਨਹੀਂ ਚਲਾਉਣੀ ਗੱਡੀ ਮੈਂ ਉਸ ਵੇਲੇ ਚਲਾਉਂਦਾ ਸੀ ਅਤੇ ਉਹਨੇ ਮੇਰਾ ਪਰਨਾ ਫੜ ਕੇ ਇੱਧਰ ਇੱਧਰ ਇੱਦਾਂ ਕਰੀ ਜਾਵੇ ਮੈਨੂੰ ਗੁੱਸਾ ਇੰਨਾ ਆਇਆ ਹੈ ਨਾ ਮਤਲਬ ਜੀ ਕਰੇ ਬਈ ਦਾ ਸ੍ਰੀ ਸਾਹਿਬ ਪਾਇਆ ਪਿਆ ਵਾ ਕੱਢ ਕੇ ਅਤੇ ਮੈਂ ਕਿਤੇ ਨਾ ਕਿਤੇ ਮੇਰਾ ਸੁਭਾਅ ਸੋਚਣ ਦਾ ਹੈ ਮੈਨੂੰ ਲੱਗਦਾ ਵੀ ਯਾਰ ਕੋਈ ਨਹੀਂ ਮੈਂ ਦੇਖਦਾ ਕੀ ਕਰਦਾ ਮਤਲਬ ਅਟੈਕ ਨਾ ਕਰੇ ਮੇਰੇ 'ਤੇ ਮੇਰੇ ਬ੍ਰੇਨ 'ਚ ਸੀਗਾ ਵੀ ਚੱਲ ਕੋਈ ਨਹੀਂ ਪਰਨਾ ਮੈਂ ਦੁਬਾਰਾ ਬੰਨੂੰਗਾ ਉਹਨੇ ਬਹੁਤ ਜੋ ਉਹਨੇ ਮੈਂ 20 ਮਿੰਟ ਦੀ ਡਰਾਈਵ 'ਤੇ ਲੈ ਕੇ ਗਿਆ ਮੈਂ ਬਹੁਤ ਤੰਗ ਹੋ ਕੇ ਲੈ ਕੇ ਗਿਆ ਤੁਸੀਂ ਸੋਚੋ ਵੀ ਮੈਂ ਕੱਢਦਾ ਸ੍ਰੀ ਸਾਹਿਬ 'ਤੇ ਮਾਰ ਦਿੰਦਾ ਉਹਦੇ ਮਾਹੌਲ ਕੀ ਬਣਨਾ ਸੀ ਮੈਂ ਇਹ ਕਹਿੰਦਾ ਜਾ ਕੇ ਉੱਥੇ ਕੋਰਟ ਦੇ ਵਿੱਚ ਜੀ ਇਹ ਮੇਰੀ ਸਿੱਖੀ ਆ
ਇਹ ਸਾਡਾ ਇਤਿਹਾਸ ਆ ਤੇ ਇਹਨੇ ਏਦਾਂ ਏਦਾਂ ਹਲਾਈ ਆ। ਉਹਨੇ ਕਹਿਣਾ ਉਹਨੇ ਤਾਂ ਸ਼ਰਾਬ ਪੀਤੀ ਸੀ, ਤੂੰ ਤੇ ਨਹੀਂ ਕਮਲਾ ਸੀ, ਉਹ ਤਾਂ ਨਸ਼ੇ ਦੇ ਵਿੱਚ ਟੁੰਨ ਹੋਇਆ ਸੀ, ਤੂੰ ਤੇ ਨਹੀਂ ਸੀ, ਤੈਨੂੰ ਤਾਂ ਅਕਲ ਸੀਗੀ ਨਾ। ਉਹਨੂੰ ਹੱਥ ਭਰੇ ਮਾਰ ਦਿੰਦਾ, ਉਹਨੂੰ ਸਾਈਡ 'ਤੇ ਕਰ ਦਿੰਦਾ, ਘੜੀ ਚੁੱਪ ਰਹਿ ਲੈਂਦਾ। ਪ੍ਰਸ਼ੰਸਾ ਤਾਂ ਇਸ ਗੱਲ ਦੀ ਹੋਣੀ ਹੈ ਨਾ ਵੀ ਦੇਖ ਬੰਦੇ ਨੂੰ ਸਿਚੁਏਸ਼ਨ ਦੇ ਨਾਲ ਡੀਲ ਕਰਨਾ ਆਉਂਦਾ। ਮੈਂ ਵੇਟ ਕੀਤੀ ਅੰਟਿਲ ਕਿ ਉਸ ਬੰਦੇ ਨੂੰ ਮੈਂ ਡਰੋਪ ਆਫ ਕਰਾਂ। ਉਬਰ ਵਾਲਿਆਂ ਨੂੰ ਈਮੇਲ ਕੀਤੀ, ਉਬਰ ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਦੇ ਲਈ ਉਸ ਬੰਦੇ ਨੂੰ ਮੈਂ ਕਿਹਾ ਵੀ ਮੇਰੇ ਨਾਲ ਇਹਨੇ ਇਹ ਕੀਤਾ ਅਤੇ ਮੈਨੂੰ ਗੁੱਸਾ, ਮੈਂ ਬਹੁਤ ਜ਼ਿਆਦਾ ਭਰਿਆ ਹੋਇਆ ਇਸ ਵੇਲੇ ਅਤੇ ਮੇਰਾ ਜੀ ਕੀ ਕਰਦਾ ਤੁਸੀਂ ਅੰਡਰਸਟੈਂਡ ਕਰ ਸਕਦੇ ਆ। ਮੈਂ ਚਾਹੁੰਦਾ ਐਟਲੀਸਟ ਇਸ ਬੰਦੇ ਦਾ ਜਿਹੜਾ ਅਕਾਊਂਟ ਸਸਪੈਂਡ ਕਰ ਦਿਓ। ਉਹ ਕਰਦੇ ਕਿ ਨਹੀਂ ਕਰਦੇ ਮੈਨੂੰ ਨਹੀਂ ਪਤਾ। ਮੈਂ ਆਪਣੇ ਵਾਲੇ ਪਾਸੋਂ ਈਮੇਲ ਲੈ ਕੇ ਭੇਜੀ ਆ, ਉਹਨਾਂ ਨੇ ਸੌਰੀ ਫੀਲ ਕੀਤਾ ਮੂਹਰਿਓਂ ਪੂਰੀ, ਮਤਲਬ ਜੋ ਵੀ ਕਨਵਰਸੇਸ਼ਨ ਹੋਈ ਸਾਡੀ, ਜੋ ਕਮਿਊਨੀਕੇਸ਼ਨ ਹੋਈ ਉਹ ਠੀਕ ਹੈ ਸਾਡੀ ਆਪਸ ਵਿੱਚ ਰਹੀ। ਪਰ ਮੈਂ ਤੁਹਾਨੂੰ ਕਹਿੰਦਾ ਪਿਆ ਤੁਹਾਡੇ ਵੱਲ ਕੋਈ ਅੱਖਾਂ ਪਿੰਡਾਂ ਦੇ ਵਿੱਚ, ਜਿੱਦਾਂ ਨਾ ਸਾਡੇ ਭੁੱਜਵਾਲ ਪਿੰਡ, ਜਿੱਦਾਂ ਹੁਣ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਿੱਦਾਂ ਦੇ ਸੁਭਾਅ ਜਨਤਾ ਦੇ, ਵੀ ਇੱਦਾਂ ਕੋਈ ਪਾਸ ਵੀ ਹੋ ਗਿਆ ਨਾ ਉਹ ਫੇਲ ਹੋ ਗਿਆ ਜਾਂ ਪਿੱਛੇ ਰਹਿ ਗਿਆ, ਉਹ ਖੁਸ਼ੀ ਮਨਾ ਰਿਹਾ, ਉਹਦੇ ਕੋਈ ਨਹੀਂ ਜਰੀ ਜਾ ਰਹੀ, ਉਹਨਾਂ ਦੁਸ਼ਮਣੀ ਭਾਲ ਕੇ ਬਹਿ ਜਾਂਦਾ। ਫਿਰ ਕਿਤੇ ਨਾ ਕਿਤੇ ਰੱਖਦਾ ਵੀ ਇਕੱਲਾ ਟੱਕਰੇ ਮੈਂ ਦੇਖੀਏ ਤਾਂ ਮਾਰਨੀ, ਉਹ ਕਿਤੇ ਚਪੇੜ ਚਪੂਰ ਮਾਰ ਬਹਿੰਦਾ ਆ ਉਹਦੀ ਬੱਲੇ ਬੱਲੇ ਆਲੇ ਦੁਆਲੇ, ਕਿਉਂਕਿ ਲੋਕਾਂ ਨੇ, ਨਿਆਣਿਆਂ ਨੇ ਵਿਚਾਰਿਆਂ ਨੇ 10ਵੀਂ ਤੱਕ ਸਰਕਾਰੀ ਸਕੂਲ ਦਿਆਂ ਨੇ ਦੇਖਿਆ ਨਹੀਂ ਹੁੰਦਾ ਵੀ ਇੱਦਾਂ ਲੜੀਦਾ ਝਗੜੀਦਾ, ਉਹ ਫਿਰ ਜਦੋਂ ਦੇਖਦੇ ਅੱਛਾ ਉਹਨੂੰ ਪਿੰਡ 'ਚ ਬਦਮਾਸ਼ ਬਦਮਾਸ਼ ਕਹਿਣ ਲੱਗ ਪੈਂਦੇ ਆ। ਅਗਲਾ ਫਿਰ ਇੱਦਾਂ ਉਹਨੂੰ ਲੱਗਦਾ ਵੀ ਮੇਰੀ ਪਤਾ ਨਹੀਂ ਪ੍ਰਸ਼ੰਸਾ, ਮੈਂ ਇਹਦਾ ਹਾਈਲਾਈਟ ਹੋ ਗਿਆ, ਮੇਰੀ ਚੜ੍ਹਾਈ ਹੋ ਗਈ ਆ ਵੀ ਮੈਂ ਬਦਮਾਸ਼ ਹੋ ਗਿਆ। ਪਰ ਉਹਨੂੰ ਇਹ ਨਹੀਂ ਪਤਾ ਵੀ ਸਿਆਣੀਆਂ ਨਿਗਾਹਾਂ ਦੇ ਵਿੱਚ ਤੂੰ ਬੇਵਕੂਫ ਆ, ਉੱਲੂ ਆ, ਤੈਨੂੰ ਆਪਣੀ ਐਨਰਜੀ ਪੜ੍ਹਨ ਦੀ ਬਜਾਏ ਹੁਣ ਬਦਮਾਸ਼ੀ ਚਲਾ ਰਿਹਾ, ਚੈਨੀਆਂ ਖੈਨੀਆਂ ਲਾਉਣ ਲੱਗਾ, ਤੰਬਾਕੂ ਲਾਉਣ ਲੱਗਾ, ਸ਼ਾਮ ਨੂੰ ਬੀਅਰਾਂ ਪੀਣ ਲੱਗਾ, ਕੀ ਹਾਲ ਬਣਾ ਲਿਆ। ਮਾਪਿਆਂ ਨੇ ਤੈਨੂੰ ਸਕੂਲ ਇਸ ਕਰਕੇ ਭੇਜਿਆ ਸੀ, ਜਦੋਂ ਤੂੰ ਪਿੰਡ ਦੇ ਵਿੱਚ ਬਦਮਾਸ਼ ਆ, ਹੌਲੀ ਹੌਲੀ ਤੇਰੇ 4-5 ਪਿੰਡਾਂ ਦੇ ਵਿੱਚ ਤੂੰ ਕਿਸੇ ਨਾ ਗਿਆ ਉਹਦੇ 'ਚ ਪੇੜ ਮਰਿਆ, ਇੱਦਾਂ ਜਿੱਦਾਂ ਮੇਰਾ ਕਿਸੇ ਨੇ ਪੜਨਾ ਫੜਿਆ, ਇਹਦੇ ਵੱਲ ਕਿਸੇ ਨੇ ਅੱਖਾਂ ਕੱਢੀਆਂ, ਇਹਨੇ ਚੱਕ ਕੇ ਗੋਲੀ ਮਾਰ ਦਿੱਤੀ ਜਾਂ ਕਿਰਪਾਨ ਨਾਲ ਲੈ ਗਿਆ, ਕਿਰਪਾਨ ਲੰਘਾਤੀ, 15-25 ਪਿੰਡਾਂ 'ਚ ਗੱਲ ਫੈਲ ਗਈ, ਉਹ ਦੇਖੋ ਜੀ ਉਹ ਆਹ ਵਾਲੇ ਪਿੰਡ ਦੇ ਮੁੰਡੇ ਨੇ ਬਦਮਾਸ਼ ਬੰਦਾ ਦੇਖੋ ਖਿੱਚ ਦਿੱਤਾ, ਹੁਣ ਉਹੀ ਲੀਡਰਾਂ ਨੇ ਚੱਕ ਲਿਆ, ਆਹ ਕਹਿੰਦੇ ਆਹ ਬੰਦਾ ਕੰਮ ਦਾ ਜਿਹਦਾ ਚਰਚਾ ਚੱਲਣ ਦੇ ਆਲੇ ਦੁਆਲੇ। ਹੁਣ ਜਿੱਦਾਂ ਸਾਡੇ ਬੰਦਿਆਂ ਨੇ ਸੋਧੇ ਦੀਆਂ ਐਨਕਾਂ ਲਾਈਆਂ, ਹੁਣ ਆਹ ਜਿਹੜਾ ਪਿੰਡ ਦਾ ਬਦਮਾਸ਼ ਆ, ਝੁੱਡੂ ਆ ਜਿਹੜਾ ਸਿਰੇ ਦਾ ਉੱਲੂ ਬੰਦਾ ਆ, ਉਹ ਐਨਕਾਂ ਲਾ ਕੇ ਬੈਠਾ ਵੀ ਮੇਰੀ ਬੱਲੇ ਬੱਲੇ ਹੋ ਰਹੀ ਆ। ਪਰ ਉਸ ਐਨਕਾਂ ਦੇ ਹੇਠਾਂ ਪਿੱਛੇ ਅੱਗੇ ਉਹ ਵੇਖ ਨਹੀਂ ਪਾ ਰਿਹਾ ਵੀ ਜਿਹੜੀ ਬੱਲੇ ਬੱਲੇ ਤੂੰ ਦੇਖ ਰਿਹਾ ਹੈ ਨਾ, ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ, ਤੈਨੂੰ ਵਰਤਣ ਦੀ ਤਿਆਰੀ ਆ, ਕੋ ਵੱਡਾ ਕਾਂਡ ਕਢਾਉਣ ਦੀ ਤਿਆਰੀ ਆ। ਤੂੰ ਅੱਜ ਤਾਂ ਬਦਮਾਸ਼ ਆ ਵੀਰਿਆ, ਮੁੜ ਕੇ ਸਿੱਧੂ ਮੂਸੇਵਾਲੇ ਦੇ ਅੱਜ ਗੈਂਗਸਟਰ ਜਿਹੜੇ ਜਿਨ੍ਹਾਂ ਨੇ ਸ਼ਾਰਪ ਸ਼ੂਟਰ ਦੱਸੇ ਜਾ ਰਹੇ ਆ, ਸ਼ਨਾਖਤ ਕੀਤੀ ਆ, ਉਹਨਾਂ ਦਾ ਗੋਲੀਆਂ ਮਾਰ ਕੇ ਇਨਕਾਊਂਟਰ ਕੀਤਾ ਗਿਆ। ਇੱਦਾਂ ਫਿਰ ਤੁਹਾਡੇ ਵਰਗੇ ਇੱਦਾਂ ਇੱਕ ਕਮਰੇ 'ਚ ਖੜ੍ਹੇ ਹੁੰਦੇ ਆ ਅਤੇ ਗੋਲੀ ਤਾੜ ਤਾੜ ਇੱਦਾਂ ਚੱਲਣ ਡਈ ਹੁੰਦੀ ਆ, ਕਿੱਥੇ ਇੱਥੋਂ ਲੰਘਦੀ ਇੱਥੋਂ ਲੰਘਦੀ ਆ, ਕੋਈ ਤਰਸ ਨਹੀਂ ਕਰਦਾ, ਕੋਈ ਕਹਿ ਦਊਗਾ ਜ਼ਰੂਰ ਜੀ ਮਾੜਾ ਹੋਇਆ, ਪਰ ਕਹਿਣਗੇ ਸ਼ੁਕਰ ਹੋਇਆ ਭਰਾਵਾ ਕੋੜ ਲਿੱਥਾ। ਇੰਨਾ ਭੈੜਾ ਇੱਕ 28 ਸਾਲ ਦੇ ਜਵਾਨ ਮੁੰਡੇ ਨੇ ਇਹਨਾਂ ਨੇ ਗੋਲੀਆਂ ਇਹ ਲੀਡਰਾਂ ਤੋਂ, ਕੀ ਤੁਸੀਂ ਪੈਸੇ ਦੀ ਖਾਤਰ ਮਰਦੇ ਫਿਰਦੇ ਹੋ? ਕਦ ਕਿਹੜੀ ਚੀਜ਼ ਦੀ ਭੁੱਖ ਹੈ ਤੁਹਾਡੇ ਅੰਦਰ? ਆ ਗੋਲੀਆਂ ਠਾ ਠਾ 28 ਸਾਲ ਦਾ ਜਵਾਨ ਤੁਸੀਂ ਮਾਰ ਕੇ ਰੱਖ ਦਿੱਤਾ, ਇਹ ਮੇਰੇ ਵੇਖਦਿਆਂ ਦੀ ਗੱਲ ਆ। ਉਹਦੇ ਮਰਨ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਸਹੀ ਉਹਨੇ ਜਥੇਦਾਰ ਦੇ ਬਿਆਨ ਦੇ ਨਾਲ ਹਾਮੀ ਭਰੀ, ਮੈਂ ਕਹਿੰਦਾ ਵੀ ਆਪਾਂ ਸਾਈਡ 'ਤੇ ਰੱਖੀਏ ਥੋੜ੍ਹੀ ਦੇਰ, ਉਹ ਕਿਸੇ ਦਾ ਬੰਦਾ ਨਹੀਂ ਮਾਰਨ ਗਿਆ, ਇੰਨਾ ਬਹੁਤ ਸੀ ਸਾਡੇ ਲਈ। ਗਾਣੇ ਗਾਉਂਦਾ, ਇੰਡਸਟਰੀ ਭਰੀ ਪਈ ਆ ਬੰਦੂਕਾਂ ਵਾਲੇ ਗਾਣਿਆਂ ਦੇ ਨਾਲ, ਮੂਵੀਆਂ ਦੇ ਨਾਲ, ਵੈੱਬ ਸੀਰੀਜ਼ ਕਿੱਥੇ ਤੱਕ ਲੈ ਗਈਆਂ, ਫੈਮਿਲੀ ਮੈਨ 1 ਅਤੇ 2 ਆਪਾਂ ਵੇਖੀ ਆ, ਅਵਰੋਧ ਦੇਖੀ ਆ, ਕਿੰਨੀਆਂ ਸਾਰੀਆਂ ਨੈੱਟਫਲਿਕਸ ਜਿਹੜੀ ਆਪਣੀ ਮਨੀ ਹਾਈਸਟ ਜਿਹੜੀ ਹੈ, ਸਕਿਡ ਗੇਮ ਦੇਖੀ ਹੋਈ ਹੈ। ਨਹੀਂ ਬੰਦਾ ਮਾਰਨ ਗਿਆ ਕਿਸੇ, ਉਹ ਜਦੋਂ ਉਹਦਾ ਮਰਿਆ ਪਿਆ ਦੇਖਿਆ ਨਾ, ਹੁਣ ਜਾਂ ਤਾਂ ਸੀ ਮੈਂ ਚੀਕਾਂ ਮਾਰਨਾ, ਜਾਂ ਤਾਂ ਸੀ ਰੋਣਾ ਆ, ਜਾਂ ਤਾਂ ਸੀ ਜੋ ਮਰਜ਼ੀ ਹੋ ਜਾਵੇ ਯਾਰ, ਸਿਆ ਨਹੀਂ ਗਿਆ। ਪਰ ਜਦੋਂ ਪਚਾ ਲਿਆ ਹੈ ਨਾ, ਇੱਦਾਂ ਕਹਿ ਲਓ ਵੀ ਇੱਦਾਂ ਲੱਗਾ ਵੀ ਉਹ ਪ੍ਰੋਸੈਸ ਦੇ ਵਿੱਚੋਂ ਮੈਂ ਲੰਘ ਗਿਆ, ਇੱਦਾਂ ਮੇਰੇ ਕੋਲ ਗੋਲੀਆਂ ਮਾਰ ਗਿਆ, ਮੈਂ ਇੱਦਾਂ ਘਰੋਂ ਨਿਕਲਿਆ ਤਾਂ ਇੱਦਾਂ ਲੱਗਾ ਵੀ ਮੇਰੇ ਉੱਤੇ ਅਟੈਕ। ਉਹ ਜਦੋਂ 2 ਰਾਤਾਂ 3 ਰਾਤਾਂ ਟੈਕਲ ਕੀਤਾ ਨਾ, ਉਹਨੂੰ ਬੈਲੈਂਸ 'ਚ ਲੈ ਕੇ ਆਉਂਦਾ,
पता लग गया भी कि सिचुएशन है। ठीक है, हो सकता वो डर सामने आमने सामने को गोली मारे वो गल हो रहा, पर फिर भी बहुत हद तक पता लग गया, एहसास हो गया भी इदा होंगी है। हुण दसो जिहड़े बंदे कुछ करना चाहते आ उन्होंने चीज़ वेख ली होवे, नौवें पातशाह दे कोल दसवें पातशाह दे कोल सीस आ गया होवे, इदा नौवें पातशाह दा ते उस तों वड्डी चीज़ नौवें दसवें पातशाह लई की हो सकती है। हुण उस उत्थों बाद विच इदा होए ने ट्रेन भी आ यार कोई गल नहीं, वध तों वध सीस ला देणगे, तैयार रहूँगा मैं, देखदे आ की करदे, जाऊंगा इसे रास्ते ते, इस सच दे राह नूं ही फड़ी रखूंगा मैं। बंदा जो उस प्रोसैस चो निकलता बोलता भी हुण मैं बोलूंगा कर लो की करदे आ, एक मूसे वाला नहीं इत्थे कई, तुसीं रेडियो विरसा हरनेक भाजी उन्हां नूं मारन की कोशिश की, जींदे आ लक आ कह लईए, कुदरती नियम पूरे नहीं होए साडे विच बैठे आ, पर उन्हां दा बीज कई पासे खिलर गया। रणजीत सिंह ढडरियां वाले ते अटैक होया, वह तो सगों दूजे पासे सी, उन्हां दा तां ऐसा ऐसे पुंगरे ऐसा हाईब्रिड बीज तैयार होया, वह कहिंदे भी बोनस आ मेरे लिए, ताजे ताजे दवान एडिलेड सारे होई गल भी मैं बोनस आ मेरी जिंदगी आ जिहड़ी मिली हुई है, जिहड़ी मिली हुई आ इहनूं मैं रज के सच बोल के सही गल करके जानी आ, नहीं तां मर जांदे तां उदों मर जांदे तां बंद सी सारा कुछ। हुण ये तां ओह बंदे आ जिहड़े विचार कलमां नाल बोलण वाले आ, इन्हां नूं जिद्दां साइड ते करके हुण एक जिहड़ा मूहरला पासा आ जिहड़े बंदियां नूं ये आ वी बोल किद्दां पिया यार, ये साडे महापुरख साडे बाबे साडे सारे जाणे तां किताबां लिखदे रहे ग्रंथ लिखदे रहे, असीं जब असीं कथावां सुणाउंदे रहे असीं संथ्या कराउंदे रहे, लोक इन्हां नूं सुण लग पए, पचदा नहीं इन्हां दा। उन्होंने पचदिया नहीं ये चीज़ा भी यार, ये मतलब निके निके जे न्याणे सतवीर अड़ के बह गए बोलने यार, इदा किदा साडियां जिंदगियां, मेरा डैडी लगा रहा संथिया लैन, मैं लग्या रहा संथिया रहन, बाणिया दियां बाणिया कोर्सां दे कोर्स विद्यार्थी विद्यार्थी कहाउंदा मैं इत्थे तक आया, तो ये कल दे जवाक बह के इत्थे गल्लां कर लग पए, क्योंकि तुहाडे एजेंडे होर सी साडे एजेंडे होर आ। जिहड़ी मेन गल होनी चाहिए जदों होनी चाहिए उस वेले होनी चाहिए, जिहड़े अखरां च होनी चाहिए उस अखरां च होनी चाहिए, वो जरूरी आ समय दे लई ते साडे समाज दे लई बहुत वड्डी ते बहुत महत्वपूर्ण चीज़ आ, वी भाई न्याणियां नूं जिद्दां मर्जी हो सके बिजी रखो, इन्हां ते निगाह भी रखो तुसीं जे रख सकते हो। मैं नहीं कहिंदा भी उन्हां दे हुण साडे निगाह रखण दा भी, इदा कुड़ियां दे फोन फरोलने सारा कुछ करन, हो सकदा दो चार निकल भी जाण, आपां इह भी कहिंदे आ भी सारी दुनिया नहीं सुधर जांदी, पर कई इदां दे देश भी हैगे आ जिथे कोई जेल दे विच कैदी है नहीं आ, इहदा मतलब चांसिस तां तुसीं होप फॉर दी बेस्ट तक कर ही सकदे आ ना, असीं चंगे बारे तां सोच ही सकदे आ ना। आप कहिंदे बोल जे लैना सहना सिख, इस धरती ते रहना सिख, बोल जे लैना सहना सिख, इस धरती ते रहना सिख, ताना शाही नहीं इत्थे लोकतंत्र विच बहना सिख, तेरे निजी गुस्से लई जिहड़े बंदे बढ़दा फिरदा तू, असी उना दे वल नहीं अज नहीं कल नहीं, हिंसा कोई भी हल नहीं, किसी नूं मार देना कोई भी हल नहीं, ये साडे दिमागां च जेन च बहनी चाहिए आ, जिन्ने सिख पंजाबी पछड़े हुए लोग आ। मैं मोहरे कविता भी चलाई आ बई जिद्दां मर्जी होवे ढडरियां वाले जो मर्जी कहिंदे होण, हरनेक सिंह जो मर्जी कहिंदा होवे, पर तुहानूं मूसेवाला जो मर्जी गाउंदा कहिंदा होवे, पर किसी नूं ये नहीं हक जाके उहदी उहदे पिंडे दे उत्ते जाके कोई चाकू मार दे कोई गोलियां मार दे उहनूं अटैक करे मारन की कोशिश करे ना भाई, स्टेट डेमोक्रेसी बन गई आ, जिहड़ा हक इदां डिक्टेटरशिप दे विच किसे दे कोल भी सी, कोई भी किसे नूं भी कोई धक्का करे तां चक के गोलियां नेजे बरछे कुछ भी कर सकदा है, उह इस करके करदे सी भी मेरी सहूलत मेरी रख्या
ਇਹ ਸਾਡੇ ਨਾਲ ਧੱਕਾ ਕਰਦੇ ਆ। ਜਦੋਂ ਸਟੇਟ ਜਦੋਂ ਡੈਮੋਕ੍ਰੇਸੀ ਆਈ ਜਦੋਂ ਲੋਕਤੰਤਰ ਆਇਆ ਉਹ ਕਹਿੰਦੇ ਤੁਹਾਡੀ ਰੋਟੀ ਪਾਣੀ ਤੁਹਾਡੀ ਨੌਕਰੀ ਤੁਹਾਡੇ ਦਵਾਈਆਂ ਇਹਦਾ ਖਿਆਲ ਰੱਖਾਂਗੇ ਅਸੀਂ। ਹਿੰਸਾ ਜਿਹੜੀ ਆ ਜਿਹੜਾ ਲੜਾਈ ਝਗੜਿਆਂ ਦਾ ਡਿਪਾਰਟਮੈਂਟ ਆ ਉਹ ਗਵਰਨਮੈਂਟ ਦੇ ਕੋਲ ਚਲਿਆ ਗਿਆ, ਸਾਡੇ ਕੋਈ ਰਾਈਟ ਨਹੀਂ ਰਿਹਾ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ ਤੁਸੀਂ ਨਹੀਂ ਕਦੀ ਕਹਿ ਸਕਦੇ ਜੀ ਹਾਲਾਤਾਂ ਨੇ ਗੈਂਗਸਟਰ, ਨਾ। ਆਪਣੀ ਪਰਸਨੈਲਿਟੀ ਨਹੀਂ ਡਿਵੈਲਪ ਕਰਕੇ ਰੱਖੋ, ਹਾਲਾਤ ਇੱਦਾਂ ਦੇ ਵੀ ਆ ਜਾਣ। ਕਿੰਨੀਆਂ ਕੁੜੀਆਂ ਜਿਨ੍ਹਾਂ ਦੇ ਰੇਪ ਹੋਏ ਆ ਗੈਂਗਸਟਰ ਬਣ ਗਈਆਂ, ਉਹਨਾਂ ਤੋਂ ਮਾੜੇ ਹਾਲਾਤ ਨਹੀਂ ਆ, ਜਿਉਂਦੀਆਂ ਆ ਲੜੀਆਂ ਆ। ਮੈਂ ਇੱਥੇ ਸ਼ੋਪਿੰਗ ਸੈਂਟਰ ਦੇ ਵਿੱਚ ਗਿਆ, ਇਸ ਕੁੜੀ ਨੇ ਮੈਨੂੰ ਇੱਕ ਨੇ ਰੋਕ ਲਿਆ ਚੈਰਿਟੀ ਲਈ, ਕਹਿੰਦੀ ਵੀ ਭਾਅ ਜੀ ਪੰਜਾਬੀ। ਮੈਂ ਕਿਹਾ ਹਾਂਜੀ। ਕਹਿੰਦੀ ਆ ਫੋਟੋਆਂ ਆ ਇਹ ਉਹ ਕੁੜੀਆਂ ਜਿਨ੍ਹਾਂ ਦਾ ਨਿੱਕੀ ਉਮਰ ਦੇ ਵਿੱਚ ਸ਼ੋਸ਼ਣ ਹੋਇਆ, ਅਤੇ ਮੈਂ ਉਹਨਾਂ ਲਈ ਇੱਕ ਸਾਡੀ ਚੈਰਿਟੀ ਉਹਦਾ ਨਾਮ ਆ ਆ ਉਹਦੇ ਲਈ ਪੈਸੇ ਇਕੱਠੇ ਕਰਦੇ ਹਾਂ, ਅਤੇ ਤੁਸੀਂ ਜੇ ਕੁਛ ਪੇ ਕਰਨਾ ਚਾਹੋ ਹੈ ਨਾ। ਮੈਂ ਕਿਹਾ ਵੀ ਮੈਂ ਵਾਈਫ ਆਪਣੀ ਨਾਲ ਗੱਲ ਕਰਕੇ ਸੋਚ ਕੇ ਦੱਸੂੰਗਾ। ਮੈਂ ਕਿਹਾ ਤੁਹਾਡਾ ਕਿੱਦਾਂ ਇੰਟਰਸਟ ਪੈਦਾ ਹੋਇਆ ਇਸ ਚੀਜ਼ ਦੇ ਵਿੱਚ? ਕਹਿੰਦੀ ਕਿਉਂਕਿ ਮੇਰਾ ਵੀ ਰੇਪ ਹੋ ਹਟਿਆ। ਮੈਂ ਇੱਦਾਂ ਸ਼ੌਕਡ ਹੋ ਗਿਆ ਵੀ, ਕਿਉਂਕਿ ਇੱਦਾਂ ਸਾਹਮਣੇ ਉਹ ਕਦੀ ਸੁਣਿਆ ਨਹੀਂ ਨਾ ਕੋਈ ਕੁੜੀ ਕਹੇ ਜੀ ਮੇਰਾ ਰੇਪ ਹੋਇਆ। ਮੈਂ ਕਿਹਾ ਅੱਛਾ, ਮੈਂ ਜੋਬ ਕੀ ਕਰਦੇ ਹਾਂ ਹੋਰ? ਉਹ ਦੱਸਦੀ ਵੀ ਮੈਂ ਆਹ ਕਰਦੀ ਹਾਂ, ਪਾਰਟ ਟਾਈਮ ਫੁੱਲ ਟਾਈਮ ਇਹ ਕਰਦੀ ਹਾਂ, ਵਧੀਆ ਘਰ ਚੱਲਦਾ, ਘਰ ਦੇ ਸਾਥ ਦੇ ਰਿਹਾ, ਠੀਕ ਆ, ਵਧੀਆ ਆ, ਕੱਪੜੇ ਛੋਟੇ ਪਾ ਲੈਂਦੀ ਆ, ਫੋਟੋਆਂ ਦਿਖਾਉਣ ਲੱਗ ਪਈ ਵੀ ਮੇਰੀ ਭਾਅ ਜੀ ਲਾਈਫ ਸਟਾਈਲ ਮੇਰਾ ਇੱਦਾਂ ਦਾ ਆ। ਗੱਲ ਕਰਦਿਆਂ ਕਰਦਿਆਂ ਚੰਗਾ ਲੱਗਾ ਹੋਊ। ਮੈਂ ਕਿਹਾ ਵੀ ਬੜੀ ਦਲੇਰੀ ਆ ਤੁਹਾਡੇ ਵਿੱਚ ਵੀ ਤੁਸੀਂ ਕਹਿੰਦੇ ਮੇਰਾ ਰੇਪ ਹੋਇਆ। ਮੈਂ ਕਿਹਾ ਇਸ ਦੇ ਰੋਕੇ ਕਿ ਮੈਂ ਇਹ ਵਰਡ ਯੂਜ਼ ਕਰ ਲਵਾਂ ਦੁਬਾਰਾ ਤੁਹਾਨੂੰ? ਕਹਿੰਦੇ ਨਹੀਂ ਭਾਅ ਜੀ ਕੋਈ ਗੱਲ ਨਹੀਂ, ਤੁਸੀਂ ਕਰ ਸਕਦੇ ਹਾਂ। ਕਹਿੰਦੀ ਤੁਸੀਂ ਤਾਂ ਹੈ ਫਿਰ ਵੀ ਜਿਹੜੇ ਗੱਲ ਕਰਦੇ, ਨਹੀਂ ਤਾਂ ਇੱਦਾਂ ਰੇਪ ਨਾਮ ਸੁਣ ਕੇ ਮੈਂ ਕਿਸੇ ਨੂੰ ਕਹਿ ਦਵਾਂ ਮੇਰੇ ਨਾਲ ਬਲਤਕਾਰ ਹੋਇਆ, ਤੁਸੀਂ ਮੇਰੇ ਨੇੜੇ ਲੱਗਦੇ ਹੀ ਨਹੀਂ ਉਸ ਸਾਈਡ ਸਾਈਡ 'ਤੇ। ਮੈਂ ਉਹਨਾਂ ਗੱਲ ਕਰਦਾ ਰਿਹਾ, ਕਾਫੀ ਹੀਲ ਆ ਉਹਨੂੰ ਲੱਗਾ, ਚੰਗਾ ਲੱਗਾ ਹੋਣਾ। ਕਹਿੰਦੀ ਮੇਰਾ ਵੀ ਰੇਪ ਹੋਇਆ, ਅਤੇ ਮੈਨੂੰ ਸੁਣ ਕੇ ਬੜਾ ਸ਼ੌਕ ਹੈ ਵੀ ਰੇਪ ਹੋਇਆ ਕੁੜੀ ਦਾ, ਅਤੇ ਇੱਦਾਂ ਖੜੀ ਆ ਸਾਹਮਣੇ ਆਪਣਾ ਕੰਮ ਕਰ ਰਹੀ ਆ। ਕਹਿੰਦੀ ਜੋ ਹੋਣਾ ਸੀ ਉਹ ਤਾਂ ਹੋ ਗਿਆ ਨਾ, ਮੈਂ ਜੋ ਕਰ ਸਕਦੀ ਸੀ ਉਹ ਕਰ ਦਿੱਤਾ। ਮੈਂ ਤੁਹਾਨੂੰ ਕਿਹਾ ਮੇਰਾ ਪਰਨਾ ਹਿਲਾ ਰਹੇ ਸੀ, ਜੋ ਮੇਰੇ ਹੱਥ ਸੀ ਮੈਂ ਕਰ ਦਿੱਤਾ। ਹੁਣ ਉਹ ਕਹਿੰਦੀ ਰੇਪ ਹੋ ਗਿਆ, ਮੈਂ ਉਹ ਬਣ ਗਿਆ ਸਿਨੈਰੀਓ, ਮੈਂ ਪੁਲਿਸ ਲਈ ਜੋ ਕਰ ਸਕੀ ਮੈਂ ਕੀਤਾ, ਉਹਨਾਂ ਨੂੰ ਜੋ ਸਜ਼ਾ ਮਿਲਣੀ ਸੀ ਠੀਕ ਹੈ, ਹੁਣ ਮੈਂ ਮਰ ਥੋੜ੍ਹੀ ਜਾਣਾ ਆ। ਅਮੀਰ ਖਾਨ ਦੇ ਸ਼ੋਅ ਦੇ ਵਿੱਚ ਇੱਕ ਕੁੜੀ ਆਂਟੀ ਆ, ਉਹ ਕਹਿੰਦੀ ਵੀ ਮੇਰਾ ਰੇਪ ਹੋਇਆ, ਅਤੇ ਸਾਰੇ ਜਾਣੇ ਮੇਰੇ ਵੱਲੋਂ ਗਲਤ ਦੇਖਣ। ਕਹਿੰਦੀ ਮੇਰੀ ਇੱਜ਼ਤ ਕਾਹਤੇ ਗਈ? ਇੱਜ਼ਤ ਤਾਂ ਉਹਦੀ ਗਈ ਜਿਹਨੇ ਮੇਰਾ ਰੇਪ ਕੀਤਾ, ਮੇਰੀ ਨਿਗਾਹ ਥੋੜ੍ਹੀ ਗਲਤ ਆ, ਉਹਦੀ ਗਲਤ ਆ ਜਿਹੜਾ ਮੇਰੇ ਨਾਲ ਇੱਦਾਂ ਧੱਕਾ ਕਰਨ ਆਇਆ। ਕੌਣ ਕਹਿੰਦਾ ਵੀ ਇੱਜ਼ਤ ਜਿਹੜੀ ਆ ਇੱਕ ਪਰਟੀਕੂਲਰ ਸਾਡੇ ਪਾਰਟ ਦੇ ਵਿੱਚ ਰੱਖੀ ਹੋਈ ਆ ਵੀ ਆਹ ਇਹਦੇ ਨਾਲ ਕੋਈ ਯੂਜ਼ ਇਹਨੂੰ ਕੋਈ ਮਿਸਯੂਜ਼ ਜਾਂ ਕੁਛ ਕਰ ਲਿਆ ਅਤੇ ਇਹਦਾ ਮਤਲਬ ਮੈਂ ਇਸ ਧਰਤੀ 'ਤੇ ਰਹਿਣ ਜੋਗੀ ਨਹੀਂ ਰਹੀ? ਠੀਕ ਹੈ ਮੇਰੇ ਨਾਲ ਧੱਕਾ ਹੋ ਗਿਆ, ਪਰ ਇਹਦਾ ਮਤਲਬ ਇਹ ਥੋੜ੍ਹੀ ਮੈਂ ਮਰ ਜਾਵਾਂ? ਮੈਂ ਕਿਹਾ ਵੀ ਸੋਚ ਕੇ ਵੇਖੋ ਵੀ ਇੱਥੋਂ ਤਿੰਨੀ ਹਾਲਾਤ ਮਾੜੇ, ਉਹ ਕਿਤੇ ਗੈਂਗਸਟਰ ਬਣ ਗਈਆਂ, ਕਿਤੇ ਬਦਮਾਸ਼ ਬਣ ਗਈਆਂ। ਇਹ ਤਾਂ ਇੱਕ ਇੱਦਾਂ ਹੁੰਦਾ ਨਹੀਂ ਵੀ ਬੰਦਾ ਚਾਹੁੰਦਾ ਆ ਵੀ ਯਾਰ ਉਹ ਹੈਗੇ ਵੀ 2:30 ਵੱਜ ਗਏ ਤਾਂ ਪੱਠੇ ਪਾਉਣੇ ਆ, ਗਰਮੀ ਬਹੁਤ ਜ਼ਿਆਦਾ ਆ, ਜਵਾਰ ਕੁਤਰਨੀ ਪੈਣੀ ਆ, ਬੱਤੀ ਹੈ ਨਹੀਂ ਗੀ, ਪਸ਼ੂ ਨੂੰ ਨਹਾਉਣ ਵਾਲੇ ਪੈ, ਤਾਂ ਕੀਤਾ ਕੀ ਜਾਵੇ। ਗੁਰਦੁਆਰੇ ਚਲ ਗਿਆ, ਪਾਠ ਕਰਨ ਲੱਗਾ, ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬਹਿ ਗਿਆ, ਘਰਦੇ ਗਏ ਕਿੱਥੇ ਕਿੱਥੇ ਲੱਭਿਆ, ਉੱਥੇ ਬੈਠਾ, ਉਹਨੂੰ ਕਹਿਣ ਮੈਨਾਂ ਵੀ ਉੱਠ ਮਰ ਪੱਠੇ ਪਾਉਣੇ ਵਾਲੇ ਆ, ਕਿਉਂਕਿ ਪਾਠ ਕਰਨਾ ਸੌਖਾ ਸੀ ਗਰਮੀ 'ਚ ਮਰਨ ਨਾਲੋਂ। ਜੋ ਜ਼ਰੂਰੀ ਕੰਮ ਨੂੰ ਛੱਡ ਕੇ ਆਪਣੇ ਆਪ ਨੂੰ ਹੋਰ ਪਾਸੇ ਬਿਜ਼ੀ ਦਿਖਾ ਲਿਆ। ਇੱਦਾਂ ਹੀ ਅਸੀਂ ਹਾਲਾਤਾਂ ਨਾਲ ਲੜਨ ਦੀ ਬਜਾਏ, ਉਹਨਾਂ ਦੇ ਅੱਗੇ ਖੜਨ ਦੀ ਬਜਾਏ, ਉਹਨਾਂ ਅੱਗੇ ਹਿੱਕਾਂ ਡਾਉਣ ਦੀ ਬਜਾਏ, ਅਸੀਂ ਬਿਜ਼ੀ ਹੋਰ ਪਾਸੇ ਹੋ ਜਾਂਦੇ ਹਾਂ, ਉਹਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਨਸ਼ਾ ਸਟਾਰਟ ਹੋ ਜਾਂਦਾ, ਸ਼ਰਾਬ ਸਟਾਰਟ ਹੋ ਜਾਂਦੀ ਜਿਹਦੀ ਲੋੜ ਹੀ ਨਹੀਂ ਹੁੰਦੀ। ਇੱਕ ਵਾਰੀ ਮਨ ਸਮਝਾਵਣ ਕਾਰਨੇ ਕੁਛ ਪੜ੍ਹੀਏ ਗਿਆਨ ਦੀ ਲੋੜ ਹੁੰਦੀ। ਅੱਛਾ ਬੋਲ ਜੇ ਲੈਣਾ ਸਹਿਣਾ ਸਿੱਖ, ਇਸ ਧਰਤੀ 'ਤੇ ਰਹਿਣਾ ਸਿੱਖ, ਤਾਨਾਸ਼ਾਹੀ ਨਹੀਂ ਇੱਥੇ ਲੋਕਤੰਤਰ ਵਿੱਚ ਬਹਿਣਾ ਸਿੱਖ, ਤੇਰੇ ਨਿੱਜੀ ਗੁੱਸੇ ਲਈ ਜਿਹੜੇ ਬੰਦੇ ਵੱਢਦਾ ਫਿਰਦਾ ਤੂੰ, ਅਸੀਂ ਉਹਨਾਂ ਦੇ ਵੱਲ ਨਹੀਂ, ਅੱਜ ਨਹੀਂ ਕੱਲ੍ਹ ਨਹੀਂ, ਹਿੰਸਾ ਕੋਈ ਵੀ ਹੱਲ ਨਹੀਂ।
अपनी गल करोड़ों च तां पहुँचती नहीं, लखां च तां पहुँचती नहीं, जेडे 100,000 सुनते हैं वो जरूर पल्ले बन लो। धर्म के नाम ते गुंडे होण कोई परवाह नहीं, गैंगस्टर होण भावें कोई भी कोई थां नहीं, बीच के कंडे लाशां दे मिलने शांति दे पल नहीं, अज नहीं कल नहीं, हिंसा कोई भी हल नहीं, कोई भी हल नहीं। जिमें लगे हुए जामा विच रुकना पैंदा है, बन गया जो कूड़ा हमेशा सुटना पैंदा है, मारो मारी कतलो गारत अगौंदा फिरदा तू, इंसाना दा ये कल नहीं अज नहीं कल नहीं, हिंसा कोई भी हल नहीं। असी नहीं चाहते साडा कल ये होवे भी कतलो गारत मारो मारी बंदा बढ़ता, नहीं सानू नहीं इदा समाज चाहिए। इस करके को कल ऐसा श्रेयाम बढ़ता फिरे अज कर लो, साड़ी आने वाली पीढ़ी चंगी रहेगी। अपनी गल करिए, अपनी गल करिए, बाकी देखी जाओ जो होंदा। गुरु के नाम ते सोधे होण भावें रखी दाड़ी होवे भावें सिर तो रोडे होण, गुरु के नाम ते सोधे होण भावें रखी दाड़ी होवे भावें सिर तो रोडे होण, गुरु की सिक्ख्या कोई नहीं ऐसी जो सोधे लाने लई कल रही, गुरु की सिक्ख्या कोई नहीं ऐसी जो सोधे लाने नू कल रही, अज नहीं कल नहीं, हिंसा कोई भी हल नहीं, अज नहीं कल नहीं, हिंसा कोई भी हल नहीं। भाई अंत बुरे का बुरा, आप पढ़ते सी ना जिन्हें पंजाबी स्कूलों सरकारी स्कूलों के पढ़िया, अंत बुरे हिंदी भी पढ़िया तो पंजाबी भी। ऐदा 15-16 गोलियां 200 गोलियां मार के सुपरस्टार नहीं बन लगे भाई, तुहानू जुगो जुग लानता पैणगियां। समाज सुधरन दे राह ते तुरिया होया, चंगियां सरकारां बन दे राह ते तुरियां होईयां। हरनेक सिंह न्यूजीलैंड वालियां ते अटैक होया सीगा, उन्हां नू लगा होना भी मार के ते उन्हां बंदियां को जाने आ जिन्हां ने कहा भी धर्म के नाम के उत्ते चंगा काम करके आओ, उन्हां नू थोड़ा पता सी भी पुलिस ने इनवैसटीगेशन करनी है, मास्टर माइंड तक लभे जाने हैं, सजावां होनियां, हाथ जोड़ने। तुसीं महाराज अपने आ जिहड़ा पिंडां दे विच बदमाशी का चौड़ पुणा आ गैंगस्टरां दा, यह आ भी मैं खिच के रखूँगा काम, मैं गोलियां, कभी सोच के वेख्या अपनिया भैणां बारे, अपनिया मावां बारे, अपनिया बोटियां बारे, अपने बच्चों बारे सोच के वेख्या उन्हों का मगरों की हाल होंगे। इंसान इंसान ही आ, मनुखी ब्रेन मनुखी ब्रेन ही आ महाराज, तो जो ब्रेन मेरे को मेरे वर्गा बंदा कह रहा ना भी सोहनी जिंदगी जीनी यार अपनी फैमिली के नाल, ते किसे गैंगस्टर किसे बदमाश वो धार्मिक गुंडियां दियां घरवालियां भी वाइफ उन्हां दियां भैणां भी चंगा चंगी जिंदगी जीनी चाहुंदियां। तुसीं तां अपनी चौड़ चक च मत मार के इन्ना कुछ कर लैंदे आ, पिछे उन्हां दा हाल वेख्या, खुल के जीना चाहुंदियां सारे जहान की लानत पैंदी आ के, मामां दियां अखां चों अथरू नहीं सुकदे बई एडा किसेगा, धोते तेरे पोतड़े गोदड़ी खिलाया मैं, चुंग चुंग मावां दे दुध एडे एडे जवान कीते लाल, मुड़ के वह लीडरां दे हत्थी खेड़दे, वह धर्म दे नाम ते गुरु गोबिंद सिंह दे नाम दे उत्ते लोकां दे सोधे लाउंदे, बाद विच उन्हां दे एनकाउंटर हुंदे जदों मरदे आ, होना इदां ही आ। ए नहीं भी मैं तुहाडे लई इहदा प्यार जाहर कर रहा, होना तुहाडे नाल इदां ही आ, इस सज़ा बनती मिलनी ही मिलनी है। गल ये है भी कितने इस पासे तुरन तो पहला सोच लियो भी, आप कहने ना भी पैकेज मिलता, इदा पूरा पैकेज मिलना, जे तू कला हंडा हैगा इदा जेलों के बच्चे मरेगा तो यह ना सोची भी मैं जेल की इदा चार दुआरी च बैठा हाँ तो मैं योधा हूं, मेरे कोई परिवार पिछे भाई रोटी लई औरतों की कुछ करना पैंदा, जेड़ियां किसे दे उत्ते डिपेंड होके बैठियां, जेड़ियां खुद कुछ नहीं कर सकदियां, जिन्हां नूं घरदिया ने तेरे लड़ ला के तोरिया वह गांह बैठियां घरां दे विच, पता नहीं किन्ने बंदे अखां अड्डी खड़े आ भी है तो सोहनी आ, फिगर भी सोहनी है, की भाल दी हो भी 4-5 हज़ार रुपया तो मैं कढ लूं, बरतन नूं फिरदी दुनिया भी
ਜੇ ਤੁਸੀਂ ਕਹਿ ਦੋਗੇ ਵੀ ਤੁਹਾਡੇ ਮਾਰਨ ਦੇ ਨਾਲ ਸੋਧੇ ਲਾਉਣ ਦੇ ਨਾਲ ਗੋਲੀਆਂ ਮਾਰਨ ਦੇ ਨਾਲ ਕੋਈ ਡਰਦਾ ਆ, ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਨਾਲ ਚਾਕੂ ਤਲਵਾਰਾਂ ਨਾਨਕ ਵਰਗੇ ਡਰਦੇ ਨਹੀਂ। ਇਹ ਤਲਵਾਰਾਂ ਚਾਕੂ ਥੋੜ੍ਹਾ ਸਾਡੀਆਂ ਜਵਾਨਾਂ ਬੰਦ ਕਰਾਉਣ ਵਾਲੀਆਂ। ਮੈਂ ਕਹਿੰਦਾ ਪਿਆ ਵੀ ਸਾਡੇ ਕੋਈ ਕਹੂਗਾ ਵੀ ਸਤਵੀਰ ਇੱਥੇ ਬੈਠਾ ਬੋਲੀ ਜਾਂਦਾ, ਜਿੱਦਣ ਤੇਰੇ ਟੱਕ ਲੱਗਣਗੇ ਉੱਦਣ ਪਤਾ ਲੱਗੂ। ਭਾਈ ਪੱਠੇ ਪੜਦੇ ਯਾਰ, ਦਾਤੀ ਕਿੰਨੀ ਵਾਰੀ ਫਿਰੀ ਇੱਥੇ, ਉਹ ਦੇਖੇ ਟੱਕ ਉਹਨਾਂ ਦੀਆਂ, ਮਤਲਬ ਉਹ ਇੱਕ ਲੱਗਾ ਆ, ਇੱਦਾਂ ਦੇ ਹਜ਼ਾਰ ਲੱਗਣਗੇ। ਉਹ ਨਾੜਾਂ ਲਮਕਦੀਆਂ ਦੇਖੀਆਂ ਨਿਕਲੀਆਂ ਵਿੱਚੋਂ, ਸਹਿ ਲਿਆ ਨਾ, ਰੋ ਮਤਲਬ ਚੀਕਾਂ ਨਿਕਲ ਜੂਗੀਆਂ, ਰੋਣ ਨਿਕਲ ਜਾਊਗਾ ਸਰੀਰ ਚੋਂ, ਗੰਦ ਨਿਕਲ ਜਾਊ। ਕਿੱਡੀ ਕੁ ਲੰਬੀ ਖੇਡ ਆ ਕਿਸੇ ਨੂੰ ਕਤਲ ਕਰਨ ਦੀ, ਪ੍ਰੋਸੈਸ ਆ, ਕਰ ਦੂੰਗੇ, ਪੈ ਰਵਾਂਗੇ ਭਾਈ। ਪਰ ਜਿਹੜੀ ਗੱਲ ਜਿਹੜੇ ਵੇਲੇ ਕਹਿਣ ਵਾਲੀ ਆ ਉਹ ਤਾਂ ਕਹੀਏ, ਉਹਦੀ ਗੱਲ ਤਾਂ ਕਰੀਏ। ਕਿਸੇ ਨਾਲ ਕਿਸੇ ਦੀ ਬਣਦੀ ਨਹੀਂ ਬਣਦੀ, ਪਰ ਜਦੋਂ ਸਮਾਜ ਦੇ ਵਿੱਚ ਇੱਦਾਂ ਦਾ ਘਿਨਾਉਣਾ ਕੋਈ ਮਾੜੀ ਹਰਕਤ, ਕੋਈ ਇੱਦਾਂ ਅਟੈਕ, ਕਿਸੇ ਨੂੰ ਮਾਰ ਦੇਣਾ, ਇੱਦਾਂ ਦਾ ਕੰਮ ਹੁੰਦਾ, ਆਵਾਜ਼ਾਂ ਚੱਕਿਆ ਕਰੋ, ਬੋਲਿਆ ਕਰੋ। ਆਪਾਂ ਕਦੋਂ ਦੇ ਕਹਿੰਦੇ ਵੀ ਢੱਡਰੀਆਂ ਵਾਲਿਆਂ ਦੇ ਉੱਤੇ ਅਟੈਕ ਹੋਇਆ, ਢੱਡਰੀਆਂ ਵਾਲਿਆਂ 'ਤੇ ਅਟੈਕ ਹੋਇਆ, ਬੋਲੋ ਬੋਲੋ, ਤੁਹਾਡੇ ਘਰਾਂ ਤੱਕ ਪਹੁੰਚ ਜਾਊਗੀ। ਮਾਈ ਭਾਗੋ ਦੇ ਗਾਣੇ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਘਰ ਤੱਕ ਪਹੁੰਚ ਗਿਆ ਸੀ, ਜੇ ਹੱਥ ਆ ਜਾਂਦੇ ਤਾਂ ਪਤਾ ਨਹੀਂ ਕੀ ਕਰਨਾ। ਹੱਥ ਇੱਦਾਂ ਹੱਥ ਜੋੜ ਕੇ ਕਿੰਨੇ ਬੰਦਿਆਂ ਤੋਂ ਮਾਫ਼ੀ ਮੰਗਾਉਂਦੇ ਆ। ਉਹ ਸਿੰਘੂ ਬਾਰਡਰ ਦੀ ਘਟਨਾ ਦੇ ਉੱਤੇ ਉਹ ਬੰਦਾ ਆ ਗਿਆ ਸੀਗਾ ਹੱਥ ਇਹਨਾਂ ਦੇ, ਜਿਹਨੇ ਕੀਤਾ ਵੀ ਕੁਛ ਨਹੀਂ, ਮਾਰ ਕੇ ਸੁੱਟਿਆ ਨਾ। ਗੁਰੂ ਗੋਬਿੰਦ ਸਿੰਘ ਜੀ ਛੇਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਕਿਤੇ ਵੀ ਸੁਨੇਹਾ ਨਹੀਂ ਦਿੰਦੇ, ਕੋਈ ਵੀ ਹਵਾਲਾ ਨਹੀਂ ਹੋ ਬਈ ਹਥਿਆਰ ਰੱਖੋ। ਇਹ ਪਤਾ ਨਹੀਂ ਕਿਹੜੇ ਗ੍ਰੰਥ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ, ਜਿਹਨਾਂ ਦੇ ਵਿੱਚੋਂ ਚੱਕ ਕੇ ਸਾਡੇ ਸਿਰ ਦੇ ਉੱਤੇ ਚੀਜ਼ਾਂ ਮੜਦੇ ਪਏ। ਕੀ ਪਤਾ ਕਿਹੜੇ ਕਿੱਦਾਂ ਇਹਨਾਂ ਦਾ ਸਵਾਰਥ ਜੁੜਿਆ ਹੋਇਆ ਹਰੇਕ ਚੀਜ਼ ਦੇ ਲਈ। ਸੋਰੀ, ਮੈਂ ਨਾ ਐਕਚੁਅਲ ਦੇ ਵਿੱਚ ਮੈਨੂੰ ਲੱਗਦਾ ਪ੍ਰੋਗਰਾਮ ਆਪਾਂ ਲੰਬਾ ਕਰੀ ਜਾਂਦੇ। ਇੱਕ ਮਿੰਟ ਦਿਓ ਜੀ, ਪਤਾ ਨਹੀਂ ਹੁਣ ਮੈਨੂੰ, ਮੈਂ ਚਾਹੁੰਦਾ ਸੀ ਮੈਂ ਕਿਹਾ ਵੀ ਥੋੜ੍ਹੀ ਗੱਲ ਕਰਦੇ ਹਾਂ ਅੱਜ, ਕਿਉਂਕਿ ਮੇਰੇ ਕੋਲ ਟਾਈਮ ਵੀ ਜ਼ਿਆਦਾ ਹੋਇਆ ਪਿਆ। ਬਸ ਮੋਟੀ ਮੋਟੀ ਗੱਲ ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਵਾਇਲੈਂਸ ਜਿਹੜੀ ਆ, ਹਿੰਸਾ ਜਿਹੜੀ ਆ, ਉਹ ਕਿਸੇ ਵੀ ਚੀਜ਼ ਦਾ ਹੱਲ ਨਹੀਂ। ਅੰਤ ਜਿਹੜਾ ਆ ਉਹ ਬੁਰੇ ਦਾ ਬੁਰਾ ਰਹਿਣਾ। ਕਿਸੇ ਵੀ ਗੁਰੂ ਨੇ ਅੱਜ ਤੱਕ ਇਸ ਧਰਤੀ ਦੇ ਉੱਤੇ ਗੁਰੂ ਭਗਵਾਨ ਇਸ਼ਟ ਜਿਹਨੂੰ ਜੋ ਮਰਜ਼ੀ ਕਹਿ ਲਓ, ਜੋ ਧਰਤੀ ਤੋਂ ਚਲਿਆ ਗਿਆ ਨਾ, ਉਹ ਵਾਪਸ ਨਹੀਂ ਆਇਆ ਕਦੀ, ਨਾ ਕਦੀ ਆਉਣਾ, ਗਰੰਟੀ ਆ। ਜੇ ਤੇਰਾ ਦਾਦਾ ਇੱਕ ਵਾਰ ਮਰ ਗਿਆ ਮੁੜਿਆ ਨਹੀਂ, ਹੈ ਨਾ, ਤੇਰਾ ਨਾਨਾ ਇੱਕ ਵਾਰ ਮਰ ਗਿਆ ਮੁੜਿਆ ਨਹੀਂ। ਇੱਦਾਂ ਗੁਰੂ ਗੋਬਿੰਦ ਸਿੰਘ ਦੇ ਫਾਦਰ ਗੁਰੂ ਤੇਗ ਬਹਾਦਰ ਜੀ ਦੀ ਡੈਥ ਹੋ ਗਈ, ਉਹ ਮੁੜੇ ਨਹੀਂ ਕਦੇ। ਇੱਦਾਂ ਗੁਰੂ ਗੋਬਿੰਦ ਸਿੰਘ ਜੀ ਇਸ ਧਰਤੀ ਤੋਂ ਗਏ, ਵਾਪਸ ਨਹੀਂ ਆਏ, ਅਤੇ ਉਹਨੇ ਆਉਣਾ ਵੀ ਨਹੀਂ। ਉਸ ਸਿਚੁਏਸ਼ਨ ਨੂੰ, ਰੀਸਾਈਕਲ ਨੂੰ, ਪੰਜ ਤੱਤਾਂ ਨੂੰ, ਉਹਨਾਂ ਚੀਜ਼ਾਂ ਨੂੰ ਸਮਝਿਆ ਜਾ ਸਕਦਾ, ਪਰ ਕੋਈ ਵੀ ਇੱਦਾਂ ਦੀ ਥਾਂ, ਇੱਦਾਂ ਦੀ ਪਲੇਸ, ਇੱਦਾਂ ਦੀ ਗੁੰਜਾਇਸ਼ ਨਹੀਂ ਰੱਖੀ ਹੈਗੀ ਕੁਦਰਤ ਨੇ ਵੀ ਇੱਦਾਂ ਹੈਪਨ ਹੁੰਦਾ ਹੋਵੇ। ਜੇ ਹੁੰਦਾ ਹੁੰਦਾ ਸਾਡੇ ਬਹੁਤ ਨੁਕਸਾਨ ਹੋਏ ਆ, ਉਹਨਾਂ ਨੇ ਆ ਕੇ ਰੱਖਿਆ ਕਰ ਲੈਣੀ ਸੀ। ਅੱਜ ਖਾਲਿਸਤਾਨ ਨੂੰ ਰੋਂਦੇ ਫਿਰਦੇ, ਕਿੰਨਾ ਕੁਛ ਕਰਦੇ ਫਿਰਦੇ ਆ, 1947 ਦੇ ਵਿੱਚ ਕਿਰਪਾ ਹੋ ਜਾਣੀ ਸੀ ਜਾਂ ਹੋਣੀ ਹੁੰਦੀ। ਇੱਕੋ ਹੀ ਗੱਲ ਵਾਰ ਵਾਰ ਆਉਣੀ ਆ ਵੀ ਆਪਣਾ ਹੱਥੀ ਆਪਣਾ ਆਪੇ ਕਾਰ ਸਵਾਰੀਏ, ਤਾਂ ਸਵਾਰਨਾ ਸਾਨੂੰ ਪੈਣਾ, ਅੱਜ ਮੰਨੋ ਚਾਹੇ ਕੱਲ੍ਹ ਮੰਨੋ, ਸਾਡੇ ਕੀਤਿਆਂ ਹੋਣਾ ਸਾਰਾ ਕੁਛ। ਇਸ ਕਰਕੇ ਆਪਾਂ, ਸੋਰੀ ਅੱਜ ਲਈ ਮੈਨੂੰ ਲੱਗਦਾ ਆਪਾਂ ਇੰਨੀ ਗੱਲ ਕਰਦੇ ਹਾਂ। ਬਾਕੀ ਜਿਹੜੀ ਗੱਲਬਾਤ ਆ ਸੰਡੇ ਵਾਲੇ ਪ੍ਰੋਗਰਾਮ 'ਚ ਕਰਾਂਗੇ। ਮੈਂ ਪਤਾ ਨਹੀਂ, ਮੈਨੂੰ ਹੁਣ ਮੈਂ ਸੋਚਦਾ ਸੀ ਸੰਡੇ ਵਾਲਾ ਪ੍ਰੋਗਰਾਮ ਜਿਹੜਾ ਦੁਪਹਿਰ ਨੂੰ
12 ਤੋਂ 1 ਦੇ ਵਿੱਚ ਸ਼ਾਇਦ ਕਰੂੰਗਾ ਮੈਂ ਕੁਝ ਵੀਕਾਂ ਲਈ। ਮੇਰੇ ਟਾਈਮ ਵਗੈਰਾ ਦੀ ਮੇਰੀ ਸੈਟਿੰਗ ਜਿਹੜੀ ਆ ਉਸ ਹਿਸਾਬ ਨਾਲ ਹੋਣ ਦੀ ਕੋਸ਼ਿਸ਼ ਹੈ, ਅਤੇ ਇੱਕ ਅੱਧਾ ਪ੍ਰੋਗਰਾਮ ਮੈਂ ਸੋਚਦਾ ਸੀ ਹੋਰ ਕਰਨ ਦੇ ਲਈ, ਕਿਉਂਕਿ ਕੈਨੇਡਾ ਅਮਰੀਕਾ ਤੋਂ ਉਹਨਾਂ ਦੇ ਕਾਲ ਆਉਂਦੀ, ਉਹ ਫੋਨ ਕਰਨਾ ਚਾਹੁੰਦੇ ਆ ਪ੍ਰੋਗਰਾਮਾਂ ਦੇ ਵਿੱਚ, ਅਤੇ ਉਹਨਾਂ ਦਾ ਵੀ ਕਹਿਣਾ ਸੀ ਵੀ ਭਾਅ ਜੀ ਸਾਡੇ ਨਾਲ ਕੋਈ ਟਾਈਮ ਮਿਲਾਓ ਜਿਹਦੇ ਕਰਕੇ ਅਸੀਂ ਵੀ ਕਾਲ ਕਰ ਸਕੀਏ, ਅਸੀਂ ਵੀ ਗੱਲਬਾਤ ਕਰ ਸਕੀਏ। ਮੈਂ ਮਾਫ਼ੀ ਚਾਹੁੰਦਾ, ਮੈਂ ਬਿਨਾਂ ਦੱਸਿਆਂ ਇਸ ਵੇਲੇ ਪ੍ਰੋਗਰਾਮ ਕਰਦਾ ਪਿਆ, ਜਦਕਿ ਇਹ ਪ੍ਰੋਗਰਾਮ ਸ਼ਾਮ ਨੂੰ 7:30 ਵਜੇ ਹੁੰਦਾ, ਅੱਜ ਮੈਂ 5:15 5:30 ਦੇ ਕਰੀਬ ਜਿਹੜਾ ਇਹ ਪ੍ਰੋਗਰਾਮ ਸਟਾਰਟ ਕੀਤਾ ਹੈ। ਬਾਕੀ ਭਾਈ ਸਾਹਿਬ ਦਾ ਪ੍ਰੋਗਰਾਮ ਚੱਲ ਰਿਹਾ ਹੁਣ 8 ਵਜੇ ਤੱਕ, ਆਪਾਂ ਉਹ ਸਾਰੇ ਜਣੇ ਸੁਣਦੇ ਹਾਂ, ਨਾਲੇ ਮੈਨੂੰ ਛੇਤੀ ਛੁੱਟੀ, ਨਾਲੇ ਮੇਰੀ ਮੌਜਾਂ, ਨਾਲੇ ਮੇਰੇ ਕੋਲ ਬਹਾਨਾ ਹੈਗਾ ਕਹਿਣ ਲਈ ਵੀ ਭਾਈ ਸਾਹਿਬ ਦਾ ਪ੍ਰੋਗਰਾਮ ਚੱਲਦਾ ਪਿਆ, ਆਪਾਂ ਉਹ ਸੁਣੀਏ। ਜੇ ਮੈਂ ਗਲਤ ਨਾ ਹੋਵਾਂ ਤਾਂ ਠੀਕ ਹੈ ਜੀ, ਅੱਜ ਲਈ ਇੰਨਾ ਹੀ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਐਤਵਾਰ ਵਾਲੇ ਪ੍ਰੋਗਰਾਮ ਦੇ ਵਿੱਚ, SN ਲਾਈਵ ਟਾਕ ਸ਼ੋਅ ਦੇ ਵਿੱਚ। ਬੜੀ ਮਿਹਰਬਾਨੀ, ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ, ਜਿੱਥੇ ਜਿੱਥੇ ਵੀ ਵਾਇਲੈਂਸ, ਜਿੱਥੇ ਜਿੱਥੇ ਵੀ ਬੰਦੇ ਮਿਲਦੇ ਆ, ਉੱਥੇ ਉੱਥੇ ਹੱਥ ਆਵਾਜ਼ਾਂ ਚੱਕੋ, ਜੀਭਾਂ ਵਾਲਿਓ, ਗੂੰਗੇ ਤਾਂ ਨਹੀਂ ਹੋ ਗਏ, ਆਪਣੀ ਆਵਾਜ਼ ਚੱਕੋ। ਆਪਣੇ ਲਈ ਬੋਲਾਂਗੇ, ਅੱਜ ਕਿੰਨੀਆਂ ਪੀੜ੍ਹੀਆਂ ਹੋ ਗਈਆਂ ਧਰਮ ਦੇ ਨਾਮ 'ਤੇ ਧੱਕਾ ਹੁੰਦਿਆਂ ਨੂੰ, ਸਾਡੇ ਦਾਦੇ, ਸਾਡੇ ਬਜ਼ੁਰਗ, ਕਿੰਨੇ ਬੰਦੇ ਜਿਹੜੇ ਬੋਲੇ ਨਹੀਂ, ਜਿਨ੍ਹਾਂ ਕਰਕੇ ਅੱਜ ਸਾਡੇ ਤੱਕ ਇਹ ਆਫਤ ਆਈ ਆ। ਜੇ ਉਹਨਾਂ ਨੇ ਆਵਾਜ਼ਾਂ ਚੱਕੀਆਂ ਹੁੰਦੀਆਂ ਤਾਂ ਸਾਡੇ ਤੱਕ ਇਹ ਸਮਾਜ, ਇਹ ਸਮਾਂ ਨਹੀਂ ਪਹੁੰਚਣਾ ਸੀਗਾ। ਇਸ ਕਰਕੇ ਅੰਤ ਬੁਰੇ ਦਾ ਬੁਰਾ, ਚਾਹੇ ਤੁਸੀਂ ਗੈਂਗਸਟਰ ਆ, ਚਾਹੇ ਤੁਸੀਂ ਬਦਮਾਸ਼ ਆ, ਚਾਹੇ ਤੁਸੀਂ ਧਾਰਮਿਕ ਗੁੰਡੇ ਆ, ਸੋਧੇ ਲਾ ਲਓ, ਯੋਧੇ ਕਹਿ ਲਓ, ਕਤਲ ਕਹਿ ਲਓ, ਤੁਹਾਡੀ ਰੱਖਿਆ ਕੋਈ ਨਹੀਂ ਕਰਨ ਆਉਣ ਲੱਗਾ। ਤੁਸੀਂ ਕਾਨੂੰਨ ਦੀਆਂ ਨਿਗਾਹਾਂ ਦੇ ਵਿੱਚ ਕ੍ਰਿਮੀਨਲ ਆ, ਕਾਤਲ ਆ ਅਤੇ ਕਾਤਲ ਹੀ ਰਹੋਗੇ। ਕਾਨੂੰਨ ਕੋਈ ਵੀ ਸਿਫਾਰਿਸ਼ ਨਹੀਂ ਮੰਨਦਾ ਕਾਤਲਾਂ ਦੇ ਲਈ। ਗੁਰੂ ਗੋਬਿੰਦ ਸਿੰਘ ਖੁਦ ਵੀ ਆ ਜਾਣ ਧਰਤੀ ਦੇ ਉੱਤੇ ਅਤੇ ਕਹਿਣ ਵੀ ਮੇਰਾ ਸਿੰਘ ਆ, ਬਖਸ਼ ਦਿਓ, ਨਹੀਂ ਬਖਸ਼ਣਗੇ। ਉਹਨੇ ਕਹਿਣਾ ਗੁਰੂ ਸਾਹਿਬ ਠੀਕ ਆ, ਤੁਹਾਡਾ ਸਿੰਘ ਆ, ਤੁਸੀਂ ਡਿਕਟੇਟਰਸ਼ਿਪ ਦੇ ਵਿੱਚ ਸੀ, ਇਹ ਡੈਮੋਕ੍ਰੇਸੀ ਚੱਲਦੀ ਪਈ ਆ, ਇਹ ਬੰਦਾ ਮਾਰ ਕੇ ਆਇਆ, ਇਹਦੀ ਸਜ਼ਾ ਜਿਹੜੀ ਆ ਉਹ ਮੌਤ ਬਣਦੀ ਆ, ਫਾਂਸੀ, ਸਜ਼ਾਏ ਮੌਤ, ਅਤੇ ਅਸੀਂ ਉਮਰ ਕੈਦ ਕਰ ਸਕਦੇ ਹਾਂ, ਅਸੀਂ ਫਾਂਸੀ ਦੇ ਸਕਦੇ ਹਾਂ, ਸਾਡੇ ਉੱਤੇ ਆ। ਇਹਨੇ ਕਾਨੂੰਨ ਪੂਰਾ ਕੀਤਾ, ਇਹਨੇ ਉਹ ਲਾਅ ਪੂਰਾ ਕਰ ਦਿੱਤਾ ਜਿਹੜਾ ਨਹੀਂ ਕਰਨਾ ਸੀ, ਜਿਹਦੇ ਕਰਕੇ ਇਹਦੇ ਉੱਤੇ ਕ੍ਰਿਮੀਨਲ ਕ੍ਰਾਈਮ ਦਾ ਥੱਬਾ ਲੱਗਣਾ ਸੀ, ਇਹਨੇ ਲਵਾ ਲਿਆ। ਹੁਣ ਅੱਗੇ ਮੈਂ ਜਾਣਾ, ਅਸੀਂ ਜਾਣੀਏ, ਸਾਡਾ ਕਾਨੂੰਨ ਜਾਣੇ ਵੀ ਇਹਦਾ ਹਸ਼ਰ ਕੀ ਹੋਣਾ ਆ। ਇਸ ਕਰਕੇ ਇਹ ਹੁਣ ਤੁਹਾਡੀ ਮਰਜ਼ੀ ਆ ਵੀ ਤੁਸੀਂ ਆਪਣੇ ਨਿਆਣਿਆਂ ਨੂੰ ਕਿਹੜੀ ਕੈਟਾਗਰੀ 'ਚ ਖੜਾ ਦੇਖਣਾ ਚਾਹੁੰਦੇ ਆ। ਤੁਸੀਂ ਚਾਹੁੰਦੇ ਆ ਵੀ ਤੁਹਾਡੇ ਨਿਆਣਿਆਂ ਦੇ ਵੀ ਇਨਕਾਊਂਟਰ ਹੋਣ, ਤੁਸੀਂ ਚਾਹੁੰਦੇ ਆ ਵੀ ਤੁਹਾਡੇ ਨਿਆਣੇ ਇੱਦਾਂ ਧਰਮ ਦੇ ਨਾਮ ਦੇ ਉੱਤੇ, ਗੁਰੂ ਗੋਬਿੰਦ ਸਿੰਘ ਦੇ ਨਾਮ 'ਤੇ ਇੱਦਾਂ ਤਿਆਰ ਹੋ ਕੇ ਕਿਸੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ, ਕਿਸੇ ਹਰਨੇਕ ਸਿੰਘ ਵਰਗੇ ਬੰਦੇ ਦੇ ਉੱਤੇ ਜਾ ਕੇ ਅਟੈਕ ਕਰਨ ਅਤੇ ਮੁੜ ਕੇ ਫੜੇ ਜਾਣ, ਮੁੜ ਕੇ 12-12 15-15 ਸਾਲ ਦੀਆਂ ਸਜ਼ਾਵਾਂ ਕੱਟਣ ਜੇਲ੍ਹਾਂ ਦੇ ਵਿੱਚ, ਮੁੜ ਕੇ ਜਿਹੜੇ ਕਹਿ ਰਹੇ ਸੀ ਤੈਨੂੰ ਅਸੀਂ ਤੇਰਾ ਸਾਥ ਦੇਵਾਂਗੇ, ਉਹ ਪੁੱਛ ਗਿੱਛ ਵੀ ਨਾ ਕਰਨਗੇ। ਪਿੱਛੇ ਤੂੰ ਜੇਲ੍ਹੋਂ ਬਾਹਰ ਨਿਕਲਣ ਵਾਲਾ ਨਹੀਂ, ਤੇਰੀ ਘਰਵਾਲੀ, ਤੇਰੀ ਭੈਣ, ਤੇਰੀ ਧੀ ਘਰ ਬੈਠੀ ਆ, ਅਤੇ ਕਿੰਨੇ ਬੰਦੇ ਇੱਦਾਂ ਇੱਲਾਂ ਵਾਂਗ ਨਿਗਾਹਾਂ ਰੱਖ ਕੇ ਬੈਠੇ ਵੀ ਕਿਹੜੇ ਵੇਲੇ ਯੂਜ਼ ਕੀਤੀਆਂ ਜਾਣ। ਇਸ ਕਰਕੇ ਸੋਚ ਲਿਓ ਇਸ ਰਾਹ 'ਤੇ ਚੱਲਣ ਤੋਂ ਪਹਿਲਾਂ। ਕੁਝ ਪਲ ਦੀ ਬੱਲੇ ਬੱਲੇ ਆ, ਇਸ ਬੱਲੇ ਬੱਲੇ ਨੇ ਰੋਟੀ ਨਹੀਂ ਦੇ ਦੇਣੀ, ਇਸ ਬੱਲੇ ਬੱਲੇ ਨੇ ਤੁਹਾਨੂੰ ਜੀਣ ਨਹੀਂ ਦੇਣਾ। ਜਿਨ੍ਹਾਂ 'ਤੇ ਅਟੈਕ ਹੋਏ, ਮੈਂ ਕਹਿੰਦਾ ਵੀ ਗੁਰੂ ਤੇਗ ਬਹਾਦਰ ਜੀ ਦੀ ਡੈਥ ਤੋਂ ਬਾਅਦ ਵਿੱਚ ਕਿਤੇ ਸੂਰਮੇ ਰੋਗਾ ਹੈ, ਆਵਾਜ਼ਾਂ ਚੱਕਣ ਵਾਲੇ ਰੋਗਾ ਕਿਤੇ, ਜੇ ਕੋਈ ਮਤਲਬ ਗੋਲੀਆਂ ਮਾਰੀਆਂ ਸਿੱਧੀ ਡੈਥ ਹੋ ਗਈ, ਗੁਰੂ ਅਰਜਨ ਦੇਵ ਜੀ ਦੀ ਸਿੱਧੀ ਡੈਥ ਨਹੀਂ ਹੋਈ ਨਾ, ਉਹਨਾਂ ਨੂੰ ਤਾਂ ਤੱਤੀ ਤਵੀ 'ਤੇ ਬਿਠਾ ਕੇ ਚਮ ਚਮ ਸਾੜਿਆ ਗਿਆ, ਰੇਤਾ ਪਾਈ ਗਈ, ਉਬਾਲੇ ਤੱਕ ਦਿੱਤੇ ਗਏ, ਕਹਿੰਦੇ ਸਿੰਘਾਂ ਨੂੰ ਇੱਥੋਂ ਭੈੜੀਆਂ ਮੌਤਾਂ ਵੀ ਦਿੱਤੀਆਂ ਗਈਆਂ, ਉਹ ਤੋਂ ਬਾਅਦ ਵਿੱਚ ਵੀ ਬੰਦੇ ਕਿਤੇ ਸੱਚ ਦੇ ਰਾਹ ਤੋਂ ਬੋਲੋਂ ਹਟ ਗਏ, ਪਰੇ ਹੋ ਗਏ ਕਿਤੇ, ਜੇ ਨਹੀਂ ਹੋਏ ਹੈ ਨਾ ਇਹ ਹੋਣ ਵੀ ਨਹੀਂ ਲੱਗੇ। ਆਪਾਂ ਨੈਰੇਟਿਵ, ਆਪਾਂ ਆਲਾ ਦੁਆਲਾ ਇੱਦਾਂ ਦਾ ਸਿਰਜ ਲਈਏ ਵੀ ਸੋਹਣਾ ਜੋ ਨਿਕਲੇ ਸੋਹਣਾ ਨਿਕਲੇ, ਮਤਭੇਦ ਵਿਚਾਰਾਂ ਦੇ ਹੋਣ। ਅਸੀਂ ਸਾਡੇ ਹੁਣ ਅਸੀਂ ਸਿੱਖ ਬੋਇਸ ਵਾਲਿਆਂ ਨੂੰ ਬੋਲਦੇ ਹਾਂ, ਧੁੰਦੇ ਨੂੰ ਬੋਲਦੇ, ਪੰਥਪ੍ਰੀਤ ਨੂੰ ਬੋਲਦੇ ਹਾਂ, ਅਸੀਂ ਧੁੰਮੇ ਨੂੰ ਬੋਲਦੇ ਹਾਂ, ਅਜਮੇਰ ਸਿੰਘ ਨੂੰ, ਉਧੋਕੇ ਨੂੰ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਠੋਕ ਕੇ ਅਸੀਂ ਸਾਥ ਦਿੰਦੇ ਹਾਂ।
मतलब तुसी देखो समा किदां दा आ, उस समय के हिसाब के नाल आपां नूं भी चलना चाहिए। किस असीं इह थोड़ा कामना करदे कोई बंदा धुंदे नूं मार जावे, असीं इह कहिंदे धुम्मे नूं कोई मार जावे। ठीक है उहनां दे अपने विचार आ, पर जदों सानूं मारन पैंदे, जदों साडे वालियां नूं मारन पैंदे आ, ते बंदा आवाज़ तां चकदा वी यार दफा होवो जाके, ब्रह्म कवच करो, चंडी दी वार करो, साडे वल्लों जो मर्जी करी जाओ, मंत्रां दे मंत्र पढ़ो, अखां बंद करो, खोलो, लत्तां सिद्धियां पुठियां, जो जी करदा करी जाओ। साडा कहते दिमाग खाण आ गया, नहीं चंगा लगता ना असीं बंद करके परे जाओ। एडे एडे गुरुद्वारों के मालक होने के बजाय एक निक्के जिहे रेडियो तो डर के बह गया तुसीं, एक निक्के जिहे परमेश्वर द्वार तो तुसीं डर गए, एक निक्के जिहे सिद्धू मूसेवाले तो डर गए तुसीं लोग, उहनूं इन्हां बंदियां नूं मारन तक पै गए। एक ਘੱਗਾ ਜੀ ਕੋਲ ਤਾਂ ਹੈ ਕੀ, ਘੱਗਾ ਜੀ ਕੋਲ ਆਮ ਜਿਹੇ ਘਰ ਦੇ ਵਿੱਚ ਸਾਡੇ ਵਾਂਗੂ ਰਹਿਣ ਵਾਲੇ, ਉਹਨਾਂ ਦੀਆਂ ਕਿਤਾਬਾਂ ਤੋਂ ਡਰ ਗਿਆ, ਉਹਨਾਂ ਦਾ ਨੱਕ ਤੱਕ ਤੋੜਨ ਦੀ ਗਏ। ਡਰਦੇ ਕਿਤੇ ਡਰਨ ਵਾਲੇ ਵਹਿਮ ਆ ਤੁਹਾਡੇ, ਇਹ ਕੋਈ ਗੋਲੀ, ਕੋਈ ਗੰਡਾਸਾ, ਕੋਈ ਕਿਰਪਾਨ ਇੱਦਾਂ ਦੀ ਨਹੀਂ ਬਣੀ ਜਿਹੜੀ ਸੱਚ ਬੋਲਣ ਵਾਲਿਆਂ ਨੂੰ ਰੋਕ ਸਕੇ, ਅਤੇ ਨਾ ਸੱਚ ਬੋਲਣ ਵਾਲੇ ਕਦੀ ਰੋਕਦੇ ਆ। ਆਪਣੇ ਆਪ ਨਾਲ ਲੜਦੇ ਰਹਾਂਗੇ, ਜਿੱਥੇ ਗਲਤ ਹੋਏ ਇਹਦਾ ਹੱਥ ਜੋੜ ਕੇ ਮਾਫ਼ੀ ਮੰਗਾਂਗੇ, ਸਮਝਾਂਗੇ, ਕੋਮਨ ਸੈਂਸ ਡਿਵੈਲਪ ਕਰਾਂਗੇ, ਡਿਵੈਲਪ ਕਰਨੀ ਆ, ਸਿੱਖਦੇ ਜਾਵਾਂਗੇ, ਸਿੱਖ ਸਿੱਖ ਕੇ ਸਮਝਦੇ ਜਾਵਾਂਗੇ, ਸਮਝ ਸਮਝ ਕੇ ਲਾਗੂ ਕਰਦੇ ਜਾਵਾਂਗੇ, ਲਾਗੂ ਕਰਦੇ ਕਰਦੇ ਪ੍ਰੈਕਟੀਕਲ ਕਰਦੇ ਜਾਵਾਂਗੇ, ਪ੍ਰੈਕਟੀਕਲ ਕਰਦੇ ਕਰਦੇ ਸੋਹਣਾ ਸਮਾਜ ਬਣਾ ਕੇ ਦੇਵਾਂਗੇ। ਸਾਡਾ ਹੈ ਸਮਾਜ, ਅਸੀਂ ਰੱਖਾਂਗੇ ਸਜਾ ਕੇ, ਹਰ ਪਾਸੇ ਗੋਬਿੰਦ ਹੈ ਗੱਲ ਸਮਝਾਵਾਂਗੇ। ਸਾਲ ਭਾਵੇਂ 20 ਦੇ ਵਿੱਚ 100 ਲੱਗ ਜਾਣ, ਗੱਲ ਥੋੜ੍ਹਿਆਂ ਹੀ ਰਲ ਮਿਲ ਪੱਕੀ ਹੋਈ ਆ। ਚੱਲ ਉਹ ਪੁਜਾਰੀਆ ਭੱਜ ਰੱਬ ਲੈ ਕੇ, ਫੌਜ ਤੇਰੇ ਪਿੱਛੇ ਨਾਨਕ ਦੀ ਲੱਗੀ ਹੋਈ ਆ। ਜਿਹੜੇ ਧਰਮੇ ਦੇ ਕੋਲੋਂ ਤਾਂ ਲੇਖਾ ਹੈ ਕਰਾਉਣਾ, ਉਹਦੇ ਮਾਰ ਕੇ ਲਫੇੜਾ ਸੀ ਸੱਚੀ ਬਾਣੀ ਦਾ, ਉਹਦੀ ਲੇਖੇ ਵਾਲੀ ਵਹੀ ਅਸੀਂ ਠੱਗੀ ਹੋਈ ਆ। ਚੱਲ ਉਹ ਪੁਜਾਰੀਆ ਭੱਜ ਰੱਬ ਲੈ ਕੇ, ਚਲੋ ਗੈਂਗਸਟਰ ਗੁੰਡੇ ਸਭ ਕੋਈ ਪਰਵਾਹ ਨਹੀਂ ਕਿਸੇ ਦੀ, ਆਪਣੀ ਗੱਲ ਕਰਦੇ ਹਾਂ ਅਤੇ ਕਰਦੇ ਰਹਾਂਗੇ। ਇਸ ਕਰਕੇ ਸਾਰੇ ਤਕੜੇ ਰਹੀਏ। ਭਾਈ ਸਾਹਿਬ ਦਾ ਪ੍ਰੋਗਰਾਮ ਸ਼ੁਰੂ ਆ ਜੀ, ਆਪਾਂ ਸਾਰੇ ਸੁਣੀਏ ਅੱਜ ਲਈ ਇੰਨਾ ਹੀ, ਮਿਹਰਬਾਨੀ। ਸੰਡੇ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਰਹਿ ਗਈ ਹੋਵੇ ਤਾਂ ਉੱਧਰ ਨੂੰ ਦੇਖਾਂਗੇ।